Dear students, welcome back to Edusat. Pyare vidyarthiyo, tuhanu mudh ke swagat hai Edusat vich. Our today's topic is very important. It is conversation. It is a special lecture. Aaj da bete jada vishay hai, bahut mahatvapurna hai. Ek hi hai, vishesh lecture hai, kade te hai, conversation te. Galbat kivein karni hai. Kedi bhasha ch? Angrezi ch. Haan ji, angrezi ch. Punjabi ch nahi. Bahut dhyan naal sunna hai. समझने और इंपॉर्टेंट पॉइंट्स नोट करने, ठीक है बच्चे? नो द क्वेश्चन इज व्हाट इज कन्वर्सेशन? गलबात है कि गलबात तो मतलब की है, की भाव है? अ टॉक बिटवीन टू और मोर पीपल इन विच थॉट्स, फीलिंग्स एंड आइडियाज आर एक्सप्रेस्ड, क्वेश्चंस आर आस्क्ड एंड आंसर्ड, और न्यूज एंड इंफॉर्मेशन आर एक्सचेंज्ड. एक गल है, गलबात है दो लोगों विच या दो तो वध विच, जिदे विच ख्याल, थॉट, फीलिंग्स, भावनावां अते विचार आदान प्रदान करते हैं, सांझे एक दूसरे नाल वंडते हैं, ठीक है जी? प्रश्न पूछे जाते हैं, आंसर दिते जाते हैं, खबरां अते जानकारी भी सांझी की जाती है, ठीक है बच्चे? क्लीयर हो गया कन्वर्सेशन का मतलब? राइट. नो एसेंशियल्स ऑफ कन्वर्सेशन. एसेंशियल्स का मतलब की है? जरूरी चीज़ा. कन्वर्सेशन शुरू करने तो पहले अंग्रेजी की जरूरी है? एक अच्छा स्टूडेंट बनने तो पहले की जरूरी है? डिसिप्लिन जरूरी है, एटीट्यूड अच्छा जरूरी है, विल पावर जरूरी है. इसे तरह बच्चे कन्वर्सेशन लई ए वाले पॉइंट्स हुण जरूरी ने. केड़े? नंबर वन, गुड वकैबलरी. टू स्टार्ट विथ, वी मस्ट हैव अ गुड वकैबलरी कंसिस्टिंग ऑफ वर्ड्स इन कॉमन यूज, like name of body parts, colors, animals, birds, plants, days, months, fruits, vegetables, dresses, dishes, objects, countries, domestic articles and name of objects in our surroundings. kede kede shabd hai jehde sade shabd kosh ch hone chahide ne, specially body de ang, sare body de parts sanu pata hona chahide ne. us to alawa colors de naam, animals de naam, birds de naam, plants de, days dinan de, mahinyan de, फलों के, सब्जियों के, ड्रेसेस के, सारिया चीज़ा, कंट्रीज़ के भी, घर दिया वस्तुएं जड़ियाँ, डोमेस्टिक आर्टिकल्स है, और आले दुआले जड़ियाँ चीज़ा बच्चे उन्होंने नाम भी अपन पता होने चाहिए. जे नाम पता है इंग्लिश विच तो गल कर आसानी रहेगी, हिचकचाहट नहीं होएगी. नंबर टू, नॉलेज ऑफ कॉमनली यूज वर्ड्स. वी मस्ट हैव अ गुड नॉलेज ऑफ कॉमनली यूज वर्ड्स यूज टू एक्सप्रेस इमोशंस, सरप्राइज, ग्रीफ, जॉय एटसेट्रा in day-to-day conversation. List of such word is given on the next slide. Write down these words and try to use them in your conversation. हाँ जी बच्चे, कुछ खास वर्ड नहीं जोड़े कि बहुत यूज होंगे ने, कॉमनली यूज होंगे ने, जोड़े सारे इमोशंस नू एक्सप्रेस करते हैं, जिमें हैरानी नू, दुख नू, आनंद नू, ठीक है जी? इन्हां नू अपन नोट कर लेना है, समझ लेना है और अपनी कन्वर्सेशन च वरतना है. अगली स्लाइड च लिस्ट ऑफ इंपॉर्टेंट कॉमनली यूज वर्ड्स लिस्ट दिख रही है बच्चे थोनू? हाँ जी. ऑसम, बहुत प्रभावशाली, बहुत वधिया. ब्यूटीफुल, सुंदर. बिवेयर, सावधान. बोलना भी, जब बोलना है ना, चेहरे का एक्सप्रेशन भी उसी तरह का होना चाहिए जैसे जैसे शब्द का अर्थ है. एक्सलेंट, शानदार. ऑब्वियसली क्लियर है जड़ी चीज़ स्पष्ट है. ऑफकोर्स, अवश्य, जरूर. रियली, सच्ची. थैंक गॉड, रब दा शुक्र है. टचवुड, किते नज़र ना लगे. वाच आउट, ध्यान नाल. वेल डन, बहुत वधिया करिया. वंडरफुल, कमाल कर छड़ी है. सर्टनली, पक्के तौर पर. एब्सोल्यूटली, बिल्कुल. नेवर, कदे नहीं. फाइन, अच्छा है. क्लीयर हो गया बच्चे? नोट कर लिया, कर लो एक अद्धे मिनट फिर नोट कर लो. ऑसम, ब्यूटिफुल, बिवेयर, एक्सेलेंट, ऑब्वियसली, of course, really, thank God, touchwood, watch out, well done, wonderful, certainly, absolutely, never, fine. Now, knowledge of commonly used phrases, sentences, given below is the list of important phrases and sentences. कुछ वाक्य अंश, कुछ वाक्य जेडे कि साडी अंग्रेजी दी कन्वर्सेशन च इस्तेमाल होने ने, इन्हां नूं भी आपां पहले ही एडवांस रेडीमेड याद कर लेना, ठीक है जी? फिर जिथे जरूरत है उत्थे वरत लेना है. By God's grace, परमात्मा की कृपा नाल, कम वट में, चाहे कुछ भी हो जाए. How absurd, कितनी बेकार गल है.
ਹਾਊ ਡੇਅਰ ਯੂ, ਤੁਹਾਡੇ ਫੇਸ ਐਕਸਪ੍ਰੈਸ਼ਨ ਵੀ ਉਸੇ ਤਰ੍ਹਾਂ ਦੇ ਹੋਣੇ ਚਾਹੀਦੇ ਨੇ, ਆਵਾਜ਼ ਵੀ ਉਸੇ ਤਰ੍ਹਾਂ ਦੀ, ਹਾਊ ਡੇਅਰ ਯੂ, ਤੁਹਾਡੀ ਇੰਨੀ ਹਿੰਮਤ, ਹਾਊ ਡਿਸਗ੍ਰੇਸਫੁਲ, ਕਿੰਨੀ ਅਪਮਾਨਿਤ ਵਾਲੀ ਗੱਲ ਹੈ, ਹਾਊ ਡਿਸਗਸਟਿੰਗ, ਬਹੁਤ ਮਾੜੀ ਗੱਲ, ਛੀ ਛੀ, ਹਾਊ ਲਵਲੀ, ਕਿੰਨਾ ਪਿਆਰਾ ਹੈ, ਹਾਊ ਨੈਸਟੀ, ਕਿੰਨਾ ਗੰਦਾ ਹੈ, ਹਾਊ ਸੈਡ, ਓਹੋ, ਕਿੰਨੀ ਦੁੱਖ ਦੀ ਗੱਲ ਹੈ, ਹਾਊ ਸਵੀਟ, ਕਿੰਨਾ ਪਿਆਰਾ ਹੈ, ਕਿੰਨਾ ਅੱਛਾ ਹੈ, ਹਰੀ ਅਪ ਪਲੀਜ਼, ਕਿਰਪਾ ਕਰਕੇ ਜਲਦੀ ਕਰੋ, ਇਜ਼ ਇਟ, ਅੱਛਾ ਸੱਚੀ, ਪੁੱਛਦੇ ਹਾਂ ਨਾ ਆਪਾਂ, ਅੱਛਾ ਐਂ ਹੋਇਆ ਸੱਚੀ, ਲਿਸਨ ਪਲੀਜ਼, ਧਿਆਨ ਨਾਲ ਗੱਲ ਸੁਣੋ, ਮੇ ਗੋਡ ਬਲੈਸ ਯੂ, ਪਰਮਾਤਮਾ ਤੁਹਾਡਾ ਕਲਿਆਣ ਕਰੇ, ਪਲੀਜ਼ ਕੀਪ ਕੁਆਇਟ, ਕਿਰਪਾ ਕਰਕੇ ਚੁੱਪ ਹੋ ਜਾਓ, ਵਾਟ ਆ ਪਲੈਜ਼ੈਂਟ ਸਰਪ੍ਰਾਈਜ਼, ਕਿੰਨਾ ਸੁਖਦ ਆਸ਼ਚਰਯ ਹੈ, ਤੁਸੀਂ ਅਚਾਨਕ ਕਿਸੇ ਨੂੰ ਯਾਦ ਕਰਦੇ ਹਾਂ, ਕੋਈ ਘਰ ਆ ਜਾਂਦਾ, ਠੀਕ ਹੈ, ਮਾਮਾ ਜੀ ਆ ਗਏ, ਦੇਖੋ ਕਿੱਦਾਂ ਬਾਂਛਾਂ ਖਿਲ ਜਾਂਦੀਆਂ, ਹੈ ਨਾ, ਹਾਂ, ਸੁਖਦ ਆਸ਼ਚਰਯ ਹੈ, ਵਾਟ ਆ ਸ਼ੇਮ, ਕਿੰਨੀ ਸ਼ਰਮ ਦੀ ਗੱਲ, ਵਟ ਐਨ ਆਈਡੀਆ, ਕਿਆ ਵਿਚਾਰ ਹੈ, ਕਿਆ ਬਾਤ ਹੈ, ਵਟ ਨੌਨਸੈਂਸ, ਕਿੰਨੀ ਬੇਕਾਰ ਦੀ ਗੱਲ ਹੈ, ਐਨੀਥਿੰਗ ਐਲਸ, ਕੁਝ ਹੋਰ, ਐਜ਼ ਯੂ ਪਲੀਜ਼, ਐਜ਼ ਯੂ ਲਾਈਕ, ਐਜ਼ ਯੂ ਵਿਸ਼, ਤਿੰਨਾਂ ਦਾ ਮਤਲਬ ਜਿਵੇਂ ਤੁਹਾਡੀ ਇੱਛਾ, ਜਿਵੇਂ ਤੁਹਾਡੀ ਮਰਜ਼ੀ ਹੋਵੇ, ਬੀ ਕੇਅਰਫੁਲ, ਬੀ ਕੌਸ਼ੀਅਸ, ਧਿਆਨ ਨਾਲ, ਸਾਵਧਾਨੀ ਨਾਲ, ਬੀ ਸੀਰੀਅਸ, ਗੰਭੀਰ ਬਣੋ, ਚਿਲ ਪਲੀਜ਼, ਵੈਰੀ ਇੰਪੋਰਟੈਂਟ ਵਰਡ, ਚਿਲ ਪਲੀਜ਼, ਕੋਈ ਗਰਮੀ 'ਚ ਗੁੱਸਾ ਖਾਈ ਬੈਠਾ, ਯਾਦ ਰੱਖਣਾ ਗੁੱਸਾ, ਐਂਗਰ ਇਜ਼ ਵਨ ਲੈਟਰ ਸ਼ਾਰਟ ਆਫ ਡੇਂਜਰ, ਐਂਗਰ ਤੋਂ ਅੱਗੇ ਡੇਂਜਰ ਹੈ, ਗੁੱਸੇ ਤੋਂ ਅੱਗੇ ਖਤਰਾ ਹੀ ਹੈ, ਤੁਹਾਨੂੰ ਕਿਆ ਕਹਿਣਾ, ਚਿਲ ਪਲੀਜ਼, ਸ਼ਾਂਤ ਹੋ ਜਾਏ ਯਾਰ, ਠੰਡ ਰੱਖ, ਕਲੀਅਰ ਇਟ, ਸਾਫ਼ ਕਰ ਦਿਓ, ਕੋਈ ਗੰਦ ਪਾਤਾ, ਕਮ ਹੇਅਰ, ਉਰੇ ਆ ਜਾਓ, ਕਮ ਨੀਅਰ, ਨੇੜੇ ਆਓ, ਡਜ਼ ਨੋਟ ਮੈਟਰ, ਕੋਈ ਫਰਕ ਨਹੀਂ ਪੈਂਦਾ, ਡੋਂਟ ਬੀ ਨੋਟੀ, ਸ਼ਰਾਰਤੀ ਨਾ ਬਣੋ, ਗੈਟ ਆਫ, ਤੁਸੀਂ ਆਪਣੇ ਬ੍ਰਦਰ ਨੂੰ ਲੈ ਕੇ ਜਾ ਰਹੇ ਹੋ, ਉਹਦਾ ਸਕੂਲ ਆ ਗਿਆ, ਤੁਸੀਂ ਕਹੋਗੇ ਗੈਟ ਆਫ, ਉਤਰ ਜਾਵੇ, ਤੇਰਾ ਸਕੂਲ ਆ ਗਿਆ, ਗੈਟ ਆਊਟ, ਨਿਕਲ ਜਾ ਉਰੇ ਕਮਰੇ ਤੋਂ ਬਾਹਰ, ਗੈਟ ਰੈਡੀ, ਤਿਆਰ ਹੋ ਜਾ, ਗੋ ਐਟ ਵੰਸ, ਹੁਣੀ ਜਾ, ਗੋ ਅਵੇ, ਦੂਰ ਚਲੇ ਜਾ, ਗੋ ਸਟਰੇਟ, ਕਿਸੇ ਨੂੰ ਰਾਹ ਦੱਸ ਰਹੇ ਹੋ, ਸਿੱਧਾ ਜਾ ਕੇ ਖੱਬੇ ਨੂੰ ਮੁੜ ਜਾਈਂ ਜੀ, ਗੋ ਸਟਰੇਟ, ਦੈਨ ਲੈਫਟ, ਜਸਟ ਕਮਿੰਗ, ਹੁਣੀ ਆ ਰਿਹਾ, ਮੰਮੀ ਬੁਲਾਉਂਦੀ ਹੈ, ਆ ਜਾ ਪੁੱਤ, ਰੋਟੀ ਠੰਡੀ ਹੋ ਰਹੀ ਹੈ, ਉਹ ਆ ਰਿਹਾ, ਮੈਂ ਹੁਣੀ ਆਇਆ, ਜਸਟ ਕਮਿੰਗ, ਕੀਪ ਮਮ, ਸ਼ਾਂਤ ਹੋ ਜਾਓ, ਚੁੱਪ ਰਹੋ, ਸਾਹ ਨਾ ਨਿਕਲੇ, ਮੰਮੀ ਵੀ ਕਹਿੰਦੀ ਹੈ, ਟੀਚਰ ਵੀ ਕਹਿੰਦੇ ਨੇ, ਨੋ ਵਨ ਐਟ ਨੋ ਨੋਟ ਐਟ ਆਲ, ਨਾ ਨਾ ਬਿਲਕੁਲ ਨਹੀਂ, ਦੈਟਸ ਇਨਫ, ਬਹੁਤ ਹੋ ਗਿਆ, ਪੈਕਅਪ, ਸਮੇਟ ਦਿਓ, ਇਟ ਇਜ਼ ਟੂ ਮੱਚ, ਬਹੁਤ ਜ਼ਿਆਦਾ ਹੋ ਗਿਆ। ਔਰ ਇੱਕ ਗੱਲ ਹੋਰ ਹੈ, ਆਪਾਂ ਨੂੰ ਜੀਵਨ 'ਚ ਇਹ ਹਮੇਸ਼ਾ ਪਤਾ ਹੋਣਾ ਚਾਹੀਦਾ, ਕਿੰਨਾ ਜ਼ਿਆਦਾ ਬਹੁਤ ਜ਼ਿਆਦਾ ਹੁੰਦਾ, ਹਾਊ ਮੱਚ ਇਜ਼ ਟੂ ਮੱਚ, ਕਿਉਂਕਿ ਜਦ ਚੀਜ਼ ਜ਼ਰੂਰਤ ਤੋਂ ਜ਼ਿਆਦਾ ਹੋ ਜੇ ਤਾਂ ਉਹ ਮਾੜੀ ਹੁੰਦੀ ਹੈ, ਐਕਸੈਸ ਆਫ ਐਵਰੀਥਿੰਗ ਇਜ਼ ਬੈਡ, ਆਈ ਹੋਪ ਯੂ ਅੰਡਰਸਟੈਂਡ ਇਟ। ਨੈਕਸਟ ਪਾਰਟ ਇਜ਼ ਨੌਲੇਜ ਆਫ ਬੇਸਿਕ ਗਰਾਮਰ ਐਂਡ ਟੈਂਸਿਸ, ਬੇਸਿਕ ਗਰਾਮਰ ਦੀਆਂ ਚੀਜ਼ਾਂ, ਤੁਹਾਨੂੰ ਬੁੱਕਸ ਲੱਗ ਜਾਂਦੀਆਂ 6ਵੀਂ ਤੋਂ, ਉਹਨਾਂ ਵਿੱਚ ਸਭ ਕੁਝ ਹੈ, ਉਹਨਾਂ ਨੂੰ ਧਿਆਨ ਨਾਲ ਪੜ੍ਹੋ, ਉਹਨਾਂ ਦੀ ਜਾਣਕਾਰੀ ਲਓ, ਟੈਂਸਿਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਵੀ ਮਸਟ ਹੈਵ ਵਰਕਿੰਗ ਨੌਲੇਜ ਆਫ ਬੇਸਿਕ ਗਰਾਮਰ ਟਰਮਸ ਲਾਈਕ ਨਾਊਨ, ਪ੍ਰੋਨਾਊਨ, ਐਡਜੈਕਟਿਵਸ, ਐਟਸੈਟਰਾ, ਐਂਡ ਦੈਟ ਆਫ ਟੈਂਸਿਸ, ਨੌਂ ਕੀ ਹੁੰਦਾ, ਪੜਨਾਓਂ ਕੀ ਹੁੰਦਾ, ਠੀਕ ਹੈ ਜੀ, ਵਿਸ਼ੇਸ਼ਣ ਕੀ ਹੈ, ਕ੍ਰਿਆ ਵਿਸ਼ੇਸ਼ਣ ਕੀ ਹੈ, ਪੰਜਾਬੀ, ਹਿੰਦੀ, ਅੰਗਰੇਜ਼ੀ 'ਚ ਸੇਮ ਹੀ ਚੀਜ਼ਾਂ, ਸਭ ਕੁਝ ਪਤਾ ਹੋਣਾ ਚਾਹੀਦਾ। ਦਿਸ ਵਿਲ ਗੋ ਅ ਲੌਂਗ ਵੇ ਇਨ ਹੈਲਪਿੰਗ ਅਸ ਐਕਸੈਲ ਇਨ ਕਨਵਰਸੇਸ਼ਨ। ਜੇ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਪੂਰੀ ਜਾਣਕਾਰੀ ਹੈ ਤਾਂ ਕੀ ਹੋਏਗਾ ਬੱਚੇ, ਤਾਂ ਆਪਾਂ ਬਾਤਚੀਤ ਵਿੱਚ, ਇੰਗਲਿਸ਼ ਦੀ ਬਾਤਚੀਤ ਵਿੱਚ ਮਹਾਰਤ ਹਾਸਿਲ ਕਰ ਸਕਾਂਗੇ। ਕਲੀਅਰ ਹੋ ਗਈ ਗੱਲ? ਹਾਂਜੀ। ਨੌਲੇਜ ਆਫ ਨੈਕਸਟ ਇਜ਼ ਨੌਲੇਜ ਆਫ ਪ੍ਰੋਨਾਂਸੀਏਸ਼ਨ ਐਂਡ ਪ੍ਰੋਪਰ ਐਕਸਪ੍ਰੈਸ਼ਨ, ਕਿਸ ਤਰ੍ਹਾਂ ਪ੍ਰੋਨਾਂਸੀਏਟ ਕਿਸ ਤਰ੍ਹਾਂ ਕਰਨਾ, ਬੋਲਣਾ ਕਿਸ ਤਰ੍ਹਾਂ, ਸ਼ਬਦਾਂ ਨੂੰ ਕਿਸ ਤਰ੍ਹਾਂ ਬੋਲਣਾ। ਵੀ ਸ਼ੁੱਡ ਲਰਨ ਟੂ ਸਪੀਕ ਵਰਡਸ ਪ੍ਰੋਪਰਲੀ ਯੂਜਿੰਗ ਸੋਫਟ ਸਕਿੱਲਸ। ਸੋਫਟ ਸਕਿੱਲ ਕੀ ਹੈ? ਉਹ ਕਲਾ ਹੈ ਜਿਸ ਨਾਲ ਬੋਲਣ ਦੀ ਕਲਾ ਹੈ, ਇਹਨੂੰ ਇਸਤੇਮਾਲ ਕਰਕੇ ਹੌਲੀ ਹੌਲੀ ਤੁਸੀਂ ਸਿੱਖੇਂਗੇ, ਜਿਉਂ ਜਿਉਂ ਬੜੇ ਹੋਏਂਗੇ, ਲੈਕਚਰਸ ਵੀ ਆਉਣਗੇ ਕਿ ਤੁਸੀਂ ਕਿੱਦਾਂ ਬੋਲਣਾ, ਤੁਹਾਨੂੰ ਪਤਾ ਹੋਣਾ ਚਾਹੀਦਾ। ਵਾਈਲ ਸਪੀਕਿੰਗ ਇੰਗਲਿਸ਼ ਵੀ ਸ਼ੁੱਡ ਨੋਟ ਓਨਲੀ ਸਪੀਕ ਵਰਡਸ ਐਂਡ ਟੈਂਸਿਸ ਬਟ ਆਲਸੋ ਫੀਲ ਦ ਇਮੋਸ਼ਨ ਆਫ ਦ ਵਰਡਸ ਯੂਜਿੰਗ ਫੇਸ਼ੀਅਲ ਐਕਸਪ੍ਰੈਸ਼ਨਸ, ਬਾਡੀ ਮੂਵਮੈਂਟਸ ਐਂਡ ਪਿਚ ਆਫ ਵੋਇਸ ਵੇਰੀਏਸ਼ਨਸ। ਫੋਰ ਐਗਜ਼ਾਮਪਲ, ਰੀਅਲੀ, ਅਲਾਸ, ਹੋਰਾ। ਬਹੁਤ ਇੰਪੋਰਟੈਂਟ ਗੱਲ ਹੈ ਬੱਚੇ, ਧਿਆਨ ਨਾਲ ਸੁਣੋ, ਕਿੱਦਾਂ ਸ਼ਬਦ ਬੋਲਣਾ ਇਹ ਪਤਾ ਹੋਣਾ ਚਾਹੀਦਾ, ਦੂਸਰੇ ਨੂੰ ਸੁਣੋ, ਪਤਾ ਲੱਗੇਗਾ, ਠੀਕ ਹੈ। ਔਰ ਜਦ ਬੋਲਣਾ ਤਾਂ ਇਕੱਲੇ ਸ਼ਬਦ ਨਹੀਂ ਬੋਲਣੇ, ਕਦੇ ਇਕੱਲੇ ਵਾਕ ਨਹੀਂ ਬੋਲਣੇ, ਉਹ ਤਾਂ ਕੋਈ ਵੀ ਬੋਲ ਸਕਦਾ, ਉਹਦੇ ਨਾਲ ਇਮੋਸ਼ਨਸ, ਉਹਦੇ ਨਾਲ ਜਿਹੜੀਆਂ ਭਾਵਨਾਵਾਂ ਤੁਹਾਡੇ ਚਿਹਰੇ 'ਤੇ ਝਲਕਣੀਆਂ ਚਾਹੀਦੀਆਂ, ਤਾਂ ਹੀ ਉਹ ਪ੍ਰਭਾਵਸ਼ਾਲੀ ਹੋਏਗੀ, ਠੀਕ ਹੈ ਜੀ, ਤਾਂ ਹੀ ਉਹ ਪ੍ਰਭਾਵਸ਼ਾਲੀ ਹੋਏਗਾ, ਤਾਂ ਹੀ ਉਹ ਔਸਮ ਹੋਏਗਾ, ਪਹਿਲਾ ਸ਼ਬਦ ਜਿਹੜਾ ਦੱਸਿਆ ਸੀ, ਪ੍ਰਭਾਵਸ਼ਾਲੀ, ਠੀਕ ਹੈ ਜੀ। ਔਰ ਨਾਲ ਦੀ ਨਾਲ ਬੋਡੀ ਮੂਵਮੈਂਟਸ, ਕਈ ਵਾਰ ਕੰਧਿਆਂ ਨੂੰ ਯੂਜ਼ ਕਰਦੇ ਹਾਂ, ਹੱਥਾਂ ਨੂੰ ਯੂਜ਼ ਕਰਦੇ ਹਾਂ, ਆਈਸ ਨੂੰ ਮੂਵ ਕਰਦੇ ਹਾਂ, ਠੀਕ ਹੈ, ਇਹ ਬੋਡੀ ਮੂਵਮੈਂਟਸ ਹੋ ਗਏ, ਨਾਲੇ ਵੋਇਸ ਦੀ ਵੇਰੀਏਸ਼ਨ, ਕਿਸ ਤਰ੍ਹਾਂ ਦੇ ਮਾਹੌਲ 'ਤੇ ਕਿਸ ਤਰ੍ਹਾਂ ਦੀ ਵੋਇਸ ਯੂਜ਼ ਕਰਨੀ ਹੈ। ਫੋਰ ਐਗਜ਼ਾਮਪਲ, ਰੀਅਲੀ, ਹੈਰਾਨੀ ਨਾ ਭਰਿਆ, ਅੱਖਾਂ ਵੱਡੀਆਂ ਹੋ ਜਾਣਗੀਆਂ, ਰੀਅਲੀ, ਅਲਾਸ, ਦੁੱਖ ਨਾ ਭਰਿਆ ਹੋਇਆ, ਹਾਏ, ਅੱਖਾਂ ਬੰਦ ਹੋ ਜਾਣਗੀਆਂ, ਚਿਹਰੇ 'ਤੇ ਦੁੱਖ ਆ ਜਾਏਗਾ, ਹੁਰਾ, ਮੈਚ ਜਿੱਤ ਗਏ,
ਚੱਕ ਦੇ ਵੱਲੇ ਵੱਲੇ ਠੀਕ ਹੈ ਚੱਕ ਦੇ ਇੰਡੀਆ ਉਹ ਵਾਲੀ ਭਾਵਨਾ ਆ ਜਾਵੇ ਸਾਰਾ ਤੁਹਾਡੇ ਚਿਹਰੇ 'ਤੇ ਦਿਖਣਾ ਚਾਹੀਦਾ ਮੈਂ ਨੈਕਸਟ ਗੋਲਡਨ ਰੂਲਸ ਆਫ ਕਨਵਰਸੇਸ਼ਨ ਇਹ ਦੋ ਰੂਲ ਹੈ ਬੇਟੇ ਸਪੈਸ਼ਲੀ ਤੁਹਾਡੇ ਲਈ ਫਰੇਮ ਕਰੇ ਕੀ ਹੈ ਸੁਨਹਿਰੇ ਨਿਯਮ ਨੇ ਬਾਤਚੀਤ ਕਰਨ ਦੇ ਬੀਂਗ ਅ ਬਿਗਨਰ ਟਰਾਈ ਟੂ ਆਸਕ ਸਿੰਪਲ ਕੁਐਸ਼ਨਸ ਫਸਟ ਇਨ ਯੋਰ ਨੇਟਿਵ ਲੈਂਗੁਏਜ ਦੈਨ ਕਨਵਰਟ ਦੈਮ ਇਨ ਇੰਗਲਿਸ਼ ਰਿਮੈਂਬਰ ਸਮਾਲ ਇਜ਼ ਬਿਊਟੀਫੁਲ ਆਸਕ ਸ਼ਾਰਟ ਐਂਡ ਸਿੰਪਲ ਐਂਡ ਸਮਾਲ ਕੁਐਸ਼ਨਸ ਐਂਡ ਗਿਵ ਸ਼ਾਰਟ ਟੂ ਦਾ ਪੁਆਇੰਟ ਆਨਸਰਸ ਸਲੋਲੀ ਐਂਡ ਸਟੈਡੀਲੀ ਵੀ ਵਿਲ ਸਟਾਰਟ ਥਿੰਕਿੰਗ ਇਨ ਇੰਗਲਿਸ਼ ਐਂਡ ਦੈਟ ਦੇਅਰ ਵਿਲ ਬੀ ਨੋ ਨੀਡ ਆਫ ਐਨੀ ਟਰਾਂਸਲੇਸ਼ਨ ਕੀ ਹੋਏਗਾ ਤੁਸੀਂ ਸ਼ੁਰੂਆਤ ਕਰ ਰਹੇ ਹੋ ਅੰਗਰੇਜ਼ੀ ਬੋਲਣ ਦੀ ਅੰਗਰੇਜ਼ੀ ਬਾਤਚੀਤ ਦੀ ਤਾਂ ਬੇਟੇ ਸਭ ਤੋਂ ਪਹਿਲੇ ਇੱਕ ਨਿਯਮ ਬਣਾ ਲਓ ਬੀਂਗ ਸਟੂਡੈਂਟ ਤੁਹਾਨੂੰ ਇਹ ਨਿਯਮ ਹੋਣਾ ਹੀ ਚਾਹੀਦਾ ਮਨ 'ਚ ਜਿਹੜੀ ਵੀ ਕੋਈ ਗੱਲ ਆਉਂਦੀ ਹੈ ਪ੍ਰਸ਼ਨ ਪੁੱਛੋ ਆਹ ਕੀ ਹੈ ਵਾਟ ਇਜ਼ ਦਿਸ ਆਹ ਕੀ ਹੈ ਉਹ ਕੀ ਹੈ ਵਾਟ ਇਜ਼ ਦੈਟ ਤੁਸੀਂ ਕੌਣ ਹੋ ਹੂ ਆਰ ਯੂ ਇਸ ਤਰ੍ਹਾਂ ਦੇ ਕੁਸ਼ਚਨ ਪੁੱਛੋ ਛੋਟੇ ਛੋਟੇ ਕੁਸ਼ਚਨ ਪੁੱਛੋ ਸ਼ੁਰੂਆਤੀ ਚਾਹੇ ਪੰਜਾਬੀ 'ਚ ਦਿਮਾਗ 'ਚ ਬਣਨ ਬਾਅਦ 'ਚ ਉਹਨਾਂ ਨੂੰ ਇੱਕ ਇੱਕ ਵਰਡ ਕਨਵਰਟ ਕਰ ਲਓ ਛੋਟੇ ਸਮਾਲ ਇਜ਼ ਬਿਊਟੀਫੁਲ ਔਰ ਆਂਸਰ ਵੀ ਟੂ ਦੀ ਪੁਆਇੰਟ ਦੇਣਾ ਹੌਲੀ ਹੌਲੀ ਇਸ ਤਰ੍ਹਾਂ ਤੁਸੀਂ ਕਰਦੇ ਰਹੋਗੇ ਦੋ ਤਿੰਨ ਸਾਲਾਂ 'ਚ ਤੁਸੀਂ ਦੇਖੋਗੇ ਕਿ ਤੁਸੀਂ ਹੁਣ ਹਜੇ ਪੰਜਾਬੀ 'ਚ ਸੋਚਦੇ ਹੋ ਲੇਕਿਨ ਕੁਝ ਸਾਲਾਂ ਬਾਅਦ ਤੁਸੀਂ ਅੰਗਰੇਜ਼ੀ 'ਚ ਸੋਚਣਾ ਸ਼ੁਰੂ ਕਰ ਦੋਗੇ ਔਰ ਤੁਹਾਨੂੰ ਫਿਰ ਟ੍ਰਾਂਸਲੇਸ਼ਨ ਕਰਨ ਦੀ ਪੰਜਾਬੀ ਤੋਂ ਅੰਗਰੇਜ਼ੀ ਕਰਨ ਦੀ ਜ਼ਰੂਰਤ ਨਹੀਂ ਪਏਗੀ ਉਹ ਆਪਣੇ ਆਪ ਹੀ ਆਟੋਮੈਟਿਕਲੀ ਹੋਈ ਜਾਏਗੀ ਠੀਕ ਹੈ ਜੀ ਜਿੱਦਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਨਾ ਕਿ ਸਾਹ ਆ ਰਿਹਾ ਆਪਣੇ ਆਪ ਆਈ ਜਾਂਦਾ ਲੇਕਿਨ ਜਦ ਕਦੀ ਆਰਾਮ ਨਾਲ ਸੁਣੀਏ ਫਿਰ ਮਹਿਸੂਸ ਹੁੰਦਾ ਹਾਂ ਵੀ ਆਪਾਂ ਸਾਹ ਲੈ ਰਹੇ ਹਾਂ ਛੱਡ ਰਹੇ ਹਾਂ ਹਾਂਜੀ ਉਹ ਪਾਰਟ ਬਣ ਜਾਏਗਾ ਆਪਣਾ ਇੱਕ ਅੰਗ ਬਣ ਜਾਏਗਾ ਨੈਕਸਟ ਇਜ਼ ਰਿਮੈਂਬਰ ਦਾ ਆਂਸਰ ਆਫ ਦਾ ਕੁਐਸਚਨ ਇਜ਼ ਆਲਵੇਜ਼ ਹਿਡਨ ਇਨ ਦਾ ਕੁਐਸਚਨ ਇਟਸੈਲਫ ਸੋ ਡਿਊਰਿੰਗ ਦਾ ਕਨਵਰਸੇਸ਼ਨ ਲਿਸਨ ਟੂ ਦਾ ਕੁਐਸਚਨ ਕੇਅਰਫੁਲੀ ਐਂਡ ਗਿਵ ਦਾ ਆਂਸਰ ਯੂਜ਼ਿੰਗ ਦਾ ਕੁਐਸਚਨ ਇੰਟੈਲੀਜੈਂਟਲੀ ਇੱਕ ਚੀਜ਼ ਹਮੇਸ਼ਾ ਯਾਦ ਰੱਖਣੀ ਹੈ ਚਾਹੇ ਉਹ ਪੜ੍ਹਾਈ ਹੋਵੇ ਚਾਹੇ ਉਹ ਜੀਵਨ ਹੋਵੇ ਕੋਈ ਵੀ ਸਮੱਸਿਆ ਹੋਵੇ ਕੋਈ ਵੀ ਪ੍ਰਸ਼ਨ ਹੋਵੇ ਉਹਦਾ ਉੱਤਰ ਪ੍ਰਸ਼ਨ ਵਿੱਚ ਹੀ ਕਿਧਰੇ ਨਾ ਕਿਧਰੇ ਛੁਪਿਆ ਹੁੰਦਾ ਜ਼ਰੂਰਤ ਹੁੰਦੀ ਹੈ ਉਹ ਅੱਖ ਦੀ ਜਿਹੜੀ ਉਸਨੂੰ ਲੱਭ ਲਵੇ ਉਹ ਇੰਟੈਲੀਜੈਂਸੀ ਦੀ ਜਿਹੜੀ ਉਸਨੂੰ ਲੱਭ ਲਵੇ ਠੀਕ ਹੈ ਜੀ ਤਾਂ ਹਮੇਸ਼ਾ ਕਨਵਰਸੇਸ਼ਨ 'ਚ ਚਾਹੇ ਰਿਟਨ ਕਨਵਰਸੇਸ਼ਨ ਹੈ ਚਾਹੇ ਔਰਲ ਤੁਸੀਂ ਗੱਲ ਕਰ ਰਹੇ ਹੋ ਚਾਹੇ ਤੁਸੀਂ ਇੰਗਲਿਸ਼ ਦਾ ਕੋਈ ਪਾਠ ਪੜ੍ਹ ਰਹੇ ਹੋ ਤੁਸੀਂ ਨੋਟ ਕਰੀਓ ਪਿੱਛੇ ਜਿਹੜੇ ਕੁਐਸਚਨਸ ਦਿੱਤੇ ਹੁੰਦੇ ਨੇ ਉਹਨਾਂ ਦੇ ਆਨਸਰ ਅੱਧੇ ਤੋਂ ਜ਼ਿਆਦਾ ਕੁਐਸਚਨ ਦੇ ਵਿੱਚ ਹੀ ਹੁੰਦੇ ਠੀਕ ਹੈ ਬਸ ਇੱਕ ਅੱਧਾ ਸ਼ਬਦ ਹਟਾ ਕੇ ਆਨਸਰ ਵਾਲਾ ਸ਼ਬਦ ਲਿਆ ਕੇ ਆਪਾਂ ਆਨਸਰ ਕੰਪਲੀਟ ਕਰ ਦਿੰਦੇ ਹਾਂ ਇਹ ਬਹੁਤ ਹੀ ਇੰਪੋਰਟੈਂਟ ਗੱਲ ਹੈ ਬੱਚੇ ਇਸ ਨੂੰ ਧਿਆਨ ਰੱਖਣਾ ਹੁਣ ਪਾਰਟਸ ਆਫ ਕਨਵਰਸੇਸ਼ਨ ਬਾਤਚੀਤ ਸ਼ੁਰੂ ਕਰੀਏ ਕਿਆ ਕਿਆ ਹਿੱਸੇ ਹੈ ਜਦ ਵੀ ਆਪਾਂ ਨੂੰ ਕੋਈ ਮਿਲਦਾ ਤਾਂ ਸਭ ਤੋਂ ਪਹਿਲਾਂ ਆਪਾਂ ਕੀ ਗੱਲ ਕਰਦੇ ਹਾਂ ਅਭਿਵਾਦਨ ਕਰਦੇ ਹਾਂ ਸਤਿ ਸ਼੍ਰੀ ਅਕਾਲ ਕਹਿੰਦੇ ਹਾਂ ਠੀਕ ਹੈ ਨਮਸਕਾਰ ਕਹਿੰਦੇ ਹਾਂ ਰਾਮ ਰਾਮ ਕਹਿੰਦੇ ਹਾਂ ਨਾ ਹਾਂਜੀ ਯੂਜ਼ ਆਫ ਗ੍ਰੀਟਿੰਗ ਵਰਡਸ ਫਰੇਜ਼ਸ ਵੀ ਯੂਜ਼ ਹਾਏ ਹੈਲੋ ਐਜ਼ ਇਨਫੋਰਮਲ ਗ੍ਰੀਟਿੰਗ ਇਨ ਇੰਗਲਿਸ਼ ਵੀ ਯੂਜ਼ ਡਿਫਰੈਂਟ ਵਰਡਸ ਟੂ ਗ੍ਰੀਟ ਵਿਸ਼ ਐਟ ਡਿਫਰੈਂਟ ਟਾਈਮ ਗੈਰ ਰਸਮੀ ਤੌਰ 'ਤੇ ਜਦ ਆਪਾਂ ਕਿਸੇ ਨੂੰ ਮਿਲਦੇ ਹਾਂ ਹਾਈ ਜਾਂ ਹੈਲੋ ਕਹਿੰਦੇ ਹਾਂ ਔਰ ਅੰਗਰੇਜ਼ੀ ਵਿੱਚ ਇੱਕ ਸਪੈਸ਼ਲ ਗੱਲ ਹੈ ਜਿਹੜੀ ਆਪਣੀ ਭਾਸ਼ਾ ਵਿੱਚ ਨਹੀਂ ਹੈ ਉਹ ਕੀ ਹੈ ਕਿ ਅਲੱਗ ਅਲੱਗ ਸਮੇਂ 'ਤੇ ਅਲੱਗ ਅਲੱਗ ਤਰ੍ਹਾਂ ਦੀ ਗ੍ਰੀਟਿੰਗਸ ਹੈ ਠੀਕ ਹੈ ਜੀ ਗੁੱਡ ਮਾਰਨਿੰਗ ਇਜ਼ ਯੂਜ਼ ਬਿਟਵੀਨ ਮਾਰਨਿੰਗ ਐਂਡ ਨੂਨ ਦੇਖੋ ਹਾਈਲਾਈਟ ਕਰਿਆ ਹੋਇਆ ਬੋਲਡ ਕਰਿਆ ਹੋਇਆ ਧਿਆਨ ਨਾਲ ਦੇਖੋ ਹਾਂਜੀ ਸਵੇਰ ਤੋਂ ਲੈ ਕੇ 12 ਵਜੇ ਤੱਕ ਦੁਪਹਿਰ ਦੇ ਗੁੱਡ ਮਾਰਨਿੰਗ ਬੋਲਦੀ ਹਾਂ ਜੀ ਗੁੱਡ ਆਫਟਰਨੂਨ ਇਜ਼ ਯੂਜ਼ ਬਿਟਵੀਨ 12 PM ਐਂਡ 5 PM 12 ਵਜੇ ਦੁਪਹਿਰ ਤੋਂ ਲੈ ਕੇ 5 ਵਜੇ ਤੱਕ ਗੁੱਡ ਆਫਟਰਨੂਨ ਬੋਲਣੀ ਹੈ ਜੀ ਗੁੱਡ ਈਵਨਿੰਗ ਇਜ਼ ਯੂਜ਼ ਆਫਟਰ 5 PM 5 ਵਜੇ ਤੋਂ ਬਾਅਦ ਗੁੱਡ ਈਵਨਿੰਗ ਬੋਲਣੀ ਹੈ ਜੀ ਗੁੱਡ ਡੇ ਹੈਵ ਅ ਨਾਈਸ ਡੇ ਇਜ਼ ਯੂਜ਼ਡ ਵਾਈਲ ਟੇਕਿੰਗ ਲੀਵ ਆਫ ਸਮਵਨ ਇਨ ਦਾ ਡੇ ਔਰ ਦਿਨ 'ਚ ਜਾਂ ਤੁਸੀਂ ਕਿਸੇ ਤੋਂ ਵਿਦਾ ਲੈ ਰਹੇ ਹੋ ਅਲਵਿਦਾ ਕਹਿ ਰਹੇ ਹੋ ਤਾਂ ਤੁਸੀਂ ਉਹਨਾਂ ਨੂੰ ਗੁੱਡ ਡੇ ਵੀ ਕਹਿ ਸਕਦੇ ਹੋ ਹੈਵ ਏ ਨਾਈਸ ਡੇ ਤੁਹਾਡਾ ਦਿਨ ਚੰਗਾ ਬੀਤੇ ਇਹ ਕਹਿ ਸਕਦੇ ਹੋ ਗੁੱਡ ਨਾਈਟ ਇਜ਼ ਯੂਜ਼ਡ ਵਾਈਲ ਟੇਕਿੰਗ ਲੀਵ ਆਫ ਸਮਵਨ ਐਟ ਨਾਈਟ ਰਾਤ ਨੂੰ ਕਿਸੇ ਤੋਂ ਅਲਵਿਦਾ ਲੈ ਰਹੇ ਹੋ ਤਾਂ ਗੁੱਡ ਨਾਈਟ ਕਹਿਣੀ ਹੈ ਜੀ ਸ਼ੁਭ ਰਾਤਰੀ ਕਹਿਣੀ ਹੈ ਗੁੱਡ ਬਾਏ ਚੰਗਾ ਜੀ ਬਾਏ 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 ਸੀ ਯੂ ਅੱਛਾ ਫਿਰ ਮਿਲਾਂਗੇ ਇਹ ਸਾਰੀਆਂ ਗੱਲਾਂ ਤੁਸੀਂ ਕਹਿ ਸਕਦੇ ਹੋ ਆਰ ਆਲਸੋ ਯੂਜ਼ ਵਾਈਲ ਟੇਕਿੰਗ ਲੀਵ ਆਫ ਸਮਵਨ ਜਾਂ ਤੁਸੀਂ ਕਿਸੇ ਤੋਂ ਵਿਛੜ ਰਹੇ ਹੋ ਅਲਵਿਦਾ ਲੈ ਰਹੇ ਹੋ ਤਾਂ ਇਹ ਕਹਿ ਸਕਦੇ ਹੋ ਉਹਨੂੰ ਉੱਪਰ ਇੱਕ ਟਰਮ ਆਈ PM ਤੁਹਾਡੇ ਕੋਲ ਕੋਈ ਟਾਈਮ ਪੁੱਛਦਾ ਕਿੰਨਾ ਹੈ ਜੀ 5 AM 5 PM AM PM ਕੀ ਹੈ ਪਤਾ ਹੋਣਾ ਚਾਹੀਦਾ ਬੇਟੇ ਇਹੋ ਜਿਹੇ ਕੁਐਸਚਨ ਹੀ ਬੜੇ ਹੋ ਕੇ ਕੰਪੀਟੀਟਿਵ ਐਗਜ਼ਾਮਸ 'ਚ ਪੁੱਛੇ ਜਾਂਦੇ ਨੇ ਹੁਣੀ ਤੋਂ ਸ਼ੁਰੂ ਕਰ ਦਿਉ ਨੋਟ ਕਰਨੀਆਂ ਗੱਲਾਂ ਹਾਂਜੀ PM ਮੀਨਸ ਪੋਸਟ ਮੈਰੀਡੀਅਮ ਆਫਟਰਨੂਨ PM ਦਾ ਮਤਲਬ ਹੈ ਪੋਸਟ ਮੈਰੀਡੀਅਮ ਇਹ ਜੋਗ੍ਰਾਫੀ ਦੀ ਟਰਮ ਹੈ ਬੜੇ ਹੋ ਕੇ ਪਤਾ ਲੱਗੇਗਾ ਆਫਟਰਨੂਨ ਯਾਨੀ ਕਿ ਮੋਟੀ ਗੱਲ 12 ਵਜੇ ਦੁਪਹਿਰ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਦੇ ਸਮੇਂ ਦੇ ਵਿੱਚ ਜਿਹੜਾ ਵੀ ਟਾਈਮ ਪੁੱਛਣਾ ਦੱਸਣਾ ਉਹਦੇ ਨਾਲ PM ਲੱਗਣਾ ਜੀ ਕਲੀਅਰ ਹੋ ਗਿਆ ਜੀ ਹਾਂਜੀ ਔਰ ਰਾਤ ਦੇ 12 ਵਜੇ ਤੋਂ ਲੈ ਕੇ ਸਵੇਰ ਦੇ ਦੁਪਹਿਰ ਦੇ 12 ਵਜੇ ਤੱਕ ਜਿਹੜਾ ਵੀ ਸਮਾਂ ਹੈ ਉਹਦੇ ਵਿੱਚ AM ਲੱਗਣਾ ਐਂਡ AM ਮੀਨਸ ਐਂਟੀ ਮੈਰੀਡੀਅਨ ਦੈਟ ਇਜ਼ ਬਿਫੋਰ ਨੂਨ ਦੁਪਹਿਰ ਤੋਂ ਪਹਿਲਾਂ
ਸਾਰੀ ਗ੍ਰੀਟਿੰਗ ਦੀ ਇੱਕ ਅੱਧੇ ਐਗਜ਼ਾਮਪਲ ਹੈ ਨੀਚੇ ਦੇਖੋ, ਗੁੱਡ ਮਾਰਨਿੰਗ ਪਾਪਾ, ਬਾਏ, ਸੀ ਯੂ ਮੋਮ। ਹੁਣ ਬੇਟੇ ਆਪਣੇ ਕੋਲ ਕੀ ਆ ਗਿਆ, ਪੜ੍ਹੋ ਜ਼ਰਾ ਸੈਂਪਲ ਆਫ ਗ੍ਰੀਟਿੰਗਸ ਇਨ ਕਨਵਰਸੇਸ਼ਨ। ਬਾਤਚੀਤ ਚ ਸੈਂਪਲ ਕਿਸ ਤਰ੍ਹਾਂ, ਕਿਸ ਤਰ੍ਹਾਂ ਗੱਲ ਹੁੰਦੀ ਹੈ। ਹਰੀ ਔਰ ਰਾਮ ਮਿਲਦੇ ਨੇ, ਹਰੀ ਰਾਮ ਨੂੰ ਕੀ ਕਹੇਗਾ, ਗੁੱਡ ਮਾਰਨਿੰਗ, ਜਾਂ ਤਾਂ ਗੁੱਡ ਮਾਰਨਿੰਗ ਕਹੇਗਾ, ਗੁੱਡ ਮਾਰਨਿੰਗ ਰਾਮ ਕਹੇਗਾ, ਜਾਂ ਹੈਲੋ ਰਾਮ ਕਹੇਗਾ, ਜਾਂ ਹਾਏ ਰਾਮ ਕਹੇਗਾ। ਰਾਮ ਕੀ ਜਵਾਬ ਦੇਗਾ, ਜੇ ਗੁੱਡ ਮਾਰਨਿੰਗ ਕਹੀ ਹੈ ਤਾਂ ਕਹੇਗਾ ਗੁੱਡ ਮਾਰਨਿੰਗ ਹਰੀ, ਜੇ ਹੈਲੋ ਕਹੀ ਹੈ ਤਾਂ ਕਹੇਗਾ ਹੈਲੋ ਹਰੀ, ਜੇ ਹਾਏ ਕਹੀ ਹੈ ਤਾਂ ਹਾਏ ਹਰੀ। ਜਿੱਦਾਂ ਆਪਾਂ ਕਹਿੰਦੇ ਹਾਂ ਸਤਿ ਸ਼੍ਰੀ ਅਕਾਲ, ਉਹੀ ਗੱਲ ਹੈ। ਬਾਅਦ 'ਚ ਪੁੱਛਦੇ ਹਾਂ ਵੀ ਕਿੱਦਾਂ, ਕੀ ਹਾਲ ਹੈ ਤੇਰਾ, ਠੀਕ ਹੈ, ਕੀ ਕਹਾਣੀ ਹੈ ਤੇਰੀ, ਹੈ ਨਾ, ਕਹਿੰਦੇ ਹਾਂ ਨਾ। ਤਾਂ ਬਾਅਦ 'ਚੋਂ ਕਹੇਗਾ ਹਾਓ ਆਰ ਯੂ, ਤੁਹਾਡਾ ਕੀ ਹਾਲ ਹੈ। ਆਈ ਐਮ ਫਾਈਨ ਥੈਂਕ ਯੂ, ਮੈਂ ਠੀਕ ਹਾਂ, ਬਿਲਕੁਲ ਠੀਕ ਹੈ। ਵਟ ਅਬਾਊਟ ਯੂ, ਤੁਹਾਡਾ ਵੀ ਫਰਜ਼ ਬਣਦਾ ਅਗਲੇ ਦਾ ਹਾਲ ਪੁੱਛੋ। ਵਟ ਅਬਾਊਟ ਯੂ, ਉਹ ਕਹੇਗਾ ਆਈ ਐਮ ਫਾਈਨ ਟੂ, ਮੈਂ ਵੀ ਠੀਕ ਹਾਂ, ਠੀਕ ਹੈ, ਥੈਂਕ ਯੂ ਕਹਿਣੇ ਨਾਲ, ਠੀਕ। ਉਸ ਤੋਂ ਬਾਅਦ ਉਹ ਤੁਹਾਡੇ ਕੋਲ ਵਿਦਾ ਲੈ ਰਿਹਾ, ਕਹਿ ਰਿਹਾ ਗੁੱਡ ਬਾਏ ਹਰੀ, ਅੱਛਾ ਹਰੀ ਮੈਂ ਚੱਲਦਾ। ਤੁਸੀਂ ਕਹਿੰਦੇ ਬਾਏ, ਚੰਗਾ, ਅਲਵਿਦਾ, ਹੈਵ ਅ ਨਾਈਸ ਡੇ, ਪਰਮਾਤਮਾ ਤੁਹਾਡਾ ਦਿਨ ਵਧੀਆ ਗੁਜ਼ਾਰੇ। ਫਿਰ ਤੁਹਾਡਾ ਉਹ ਹਰੀ ਕਹੇਗਾ, ਹਰੀ ਨੇ ਕਿਹਾ ਤਾਂ ਰਾਮ ਵੀ ਕਹੇਗਾ, ਤੁਹਾਡੇ ਨਾਲ ਵੀ ਇਸ ਤਰ੍ਹਾਂ ਹੀ ਹੋਵੇ, ਸੇਮ ਟੂ ਯੂ। ਕਲੀਅਰ ਹੋ ਗਿਆ ਬੱਚੇ? ਨਾਓ ਯੂਜ਼ ਆਫ ਪੋਲਾਈਟ ਵਰਡਸ ਫਰੇਜ਼ਿਸ। ਪੋਲਾਈਟ ਵਰਡਸ ਕਿਹੜੇ ਨੇ? ਨਿਮਰਤਾ ਵਾਲੇ ਸ਼ਬਦ, ਬੇਨਤੀ ਵਾਲੇ ਸ਼ਬਦ ਬਹੁਤ ਯੂਜ਼ ਕਰਦੇ ਹਾਂ ਆਪਾਂ, ਥੈਂਕਸ, ਪਲੀਜ਼, ਕਾਇੰਡਲੀ। ਲੇਕਿਨ ਇਹਨਾਂ ਦੇ ਨਿਯਮ ਨੇ ਬੱਚੇ, ਪਤਾ ਹੋਣਾ ਚਾਹੀਦਾ ਕਨਵਰਸੇਸ਼ਨ 'ਚ ਕਦੋਂ ਕਿਹੜਾ ਸ਼ਬਦ ਯੂਜ਼ ਕਰਨਾ। ਘਰ ਦਾ ਰਾਜ ਨਹੀਂ ਹੈ ਵੀ ਜਿਹੜਾ ਮਰਜ਼ੀ ਚੱਕ ਕੇ ਲਾ ਤਾ। ਇਫ ਸਮਵਨ ਹੈਜ਼ ਡਨ ਅ ਫੇਵਰ ਟੂ ਯੂ, ਹੈਲਪ ਯੂ ਔਰ ਗਿਵਨ ਯੂ ਸਮਥਿੰਗ, ਯੂ ਸ਼ੁੱਡ ਸੇ ਥੈਂਕਸ, ਥੈਂਕਸ ਅ ਲਾਟ, ਥੈਂਕ ਯੂ ਵੈਰੀ ਮੱਚ ਫੋਰ ਯੂਰ ਹੈਲਪ, ਗਾਈਡੈਂਸ, ਫੋਰ ਦ ਪ੍ਰੈਜੈਂਟ ਇਨ ਯੂਰ ਰਿਸਪੋਂਸ। ਕਿਸੇ ਨੇ ਤੁਹਾਡੀ ਕੋਈ ਕੰਮ ਕਰਤਾ, ਫੇਵਰ ਕਰਤੀ, ਤੁਹਾਡੀ ਮਦਦ ਕਰਤੀ, ਤੁਹਾਨੂੰ ਕੁਝ ਦੇਤਾ, ਤਾਂ ਤੁਹਾਡਾ ਫਰਜ਼ ਬਣਦਾ, ਤੁਹਾਨੂੰ ਕੀ ਫਰਜ਼ ਬਣਦਾ ਕਿ ਤੁਹਾਨੂੰ ਕੀ ਕਹਿਣਾ ਚਾਹੀਦਾ, ਧੰਨਵਾਦ, ਬਹੁਤ ਧੰਨਵਾਦ, ਇਹ ਮਦਦ ਲਈ ਧੰਨਵਾਦ, ਇਹ ਗਾਈਡੈਂਸ ਲਈ ਧੰਨਵਾਦ, ਰਾਹ ਦਿਖਾਉਣ ਲਈ ਧੰਨਵਾਦ, ਇਹ ਗਿਫਟ ਲਈ ਧੰਨਵਾਦ, ਇਹ ਜਿਹੜਾ ਤੁਸੀਂ ਪ੍ਰੈਜੈਂਟ ਦਿੱਤਾ ਉਹਦੇ ਲਈ ਧੰਨਵਾਦ। ਤੁਹਾਡਾ ਰਿਸਪੋਂਸ 'ਚ, ਉਹਦੇ ਜਵਾਬ 'ਚ ਇਹ ਕਹਿਣਾ ਬਣਦਾ। ਦੈਨ ਪਲੀਜ਼ ਕਾਇੰਡਲੀ, ਵੈਨ ਯੂ ਆਰ ਟੂ ਆਸਕ ਟਾਈਮ, ਤੁਸੀਂ ਕਿਸੇ ਕੋਲ ਟਾਈਮ ਪੁੱਛਣਾ ਜੀ, ਕੀ ਟਾਈਮ ਹੋਇਆ ਜੀ, ਜਾਂ ਹੋਰ ਕੋਈ ਚੀਜ਼ ਮੰਗਣੀ ਹੈ, ਐਨੀਥਿੰਗ, ਯੂ ਸ਼ੁੱਡ ਯੂਜ਼ ਪਲੀਜ਼ ਕਾਇੰਡਲੀ, ਆਲਸੋ ਯੂਜ਼ ਪਲੀਜ਼ ਵਾਇਲ ਰਿਪਲਾਇੰਗ। ਤਾਂ ਤੁਹਾਡਾ ਕੀ ਫਰਜ਼ ਬਣਦਾ, ਤੁਸੀਂ ਕੀ ਕਹਿਣਾ, ਪਲੀਜ਼ ਕਹਿਣਾ ਹੈ ਜੀ, ਕਾਇੰਡਲੀ ਕਹਿਣਾ ਹੈ ਜੀ, ਹੈਂਜੀ, ਹਾਂਜੀ। ਔਰ ਜਦ ਉੱਤਰ ਵੀ ਦੇਣਾ ਬੇਟੇ, ਉਦੋਂ ਵੀ ਪਲੀਜ਼, ਨਿਮਰਤਾ, ਮਿੱਠਤ ਨੀਵੀ ਨਾਨਕਾ ਗੁਣ ਚੰਗਿਆਈਆਂ ਤਤ, ਨਿਮਰਤਾ ਬਹੁਤ ਅੱਛੀ, ਮਿੱਠਾ ਬੋਲਣਾ ਜਦ ਵੀ ਬੋਲਣਾ, ਨਹੀਂ ਬੋਲ ਸਕਦੇ ਤਾਂ ਚੁੱਪ ਰਹੋ। ਕਾਇੰਡਲੀ ਇਜ਼ ਮੋਸਟਲੀ ਯੂਜ਼ਡ ਇਨ ਰਾਈਟਿੰਗ ਐਂਡ ਫੋਰ ਸੀਨੀਅਰਸ, ਕਾਇੰਡਲੀ ਹੈ ਇਹ, ਕਦੋਂ ਯੂਜ਼ ਕਰਨਾ, ਤੁਹਾਨੂੰ ਯਾਦ ਹੋਣਾ ਆਪਾਂ ਲੈਟਰ ਲਿਖਦੇ ਹਾਂ, ਕਾਇੰਡਲੀ ਗ੍ਰਾਂਟ ਮੀ ਲੀਵ ਫੋਰ ਵਨ ਡੇ, ਲੈਟਰ ਵਿੱਚ ਯੂਜ਼ ਕਰਨਾ, ਜਾਂ ਆਪਣੇ ਤੋਂ ਵੱਡੇ ਅਹੁਦੇ ਵਾਲੇ ਬੰਦੇ ਨਾਲ ਗੱਲ ਕਰ ਰਹੇ ਹਾਂ ਤਾਂ ਵੀ ਕਾਇੰਡਲੀ ਯੂਜ਼ ਕਰਨਾ। ਇਹਨਾਂ ਦਾ ਸੈਂਪਲ ਦੇਖੋ, ਨਮੂਨਾ ਦੇਖੋ, ਕਨਵਰਸੇਸ਼ਨ ਦਾ, ਗੱਲਬਾਤ ਦਾ, ਅੰਗਰੇਜ਼ੀ ਦਾ ਨਮੂਨਾ। ਅਮਿਤ ਸੁਮਿਤ ਦੋ ਬੰਦੇ ਨੇ, ਮੁੰਡੇ ਨੇ, ਅਮਿਤ ਸੁਮਿਤ ਨੂੰ ਕਹਿੰਦਾ ਪਲੀਜ਼ ਗਿਵ ਮੀ ਯੋਰ ਪੈਨ, ਕਿਰਪਾ ਕਰਕੇ ਮੈਨੂੰ ਆਪਣਾ ਪੈਨ ਦੇ ਦਿਉ। ਸੁਮਿਤ ਕਹਿੰਦਾ ਆਫ ਕੋਰਸ, ਹਾਂ ਹਾਂ ਜ਼ਰੂਰ ਲੈ ਲਾ, ਕੋਈ ਚੱਕਰ ਨਹੀਂ, ਟੇਕ ਇਟ ਪਲੀਜ਼, ਨਾਲ ਪਲੀਜ਼ ਲਾ ਰਿਹਾ, ਉਹ ਵੀ ਦੇਖੋ ਉਹ ਵੀ ਪਲੀਜ਼ ਲਾ ਰਿਹਾ। ਇਹ ਬੋਲਡ ਐਵੇਂ ਨਹੀਂ ਕਰੇ ਹੋਏ, ਇਹ ਐਵੇਂ ਨਹੀਂ ਵੀ ਗਲਤੀ ਨਾਲ ਕੰਪਿਊਟਰ 'ਚ ਬੋਲਡ ਹੋ ਗਏ, ਇਹ ਸਟ੍ਰੈਸ ਦੇਣ ਲਈ ਕਰੇ ਹੋਏ ਨੇ ਕਿ ਪਲੀਜ਼ ਬਹੁਤ ਇੰਪੋਰਟੈਂਟ, ਥੈਂਕ ਯੂ ਵੈਰੀ ਮੱਚ। ਫਿਰ ਉਹਦਾ ਧੰਨਵਾਦ ਕਰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਵੀ ਕੋਈ, ਤੁਸੀਂ ਕਿਸੇ ਦਾ ਕੰਮ ਕਰਿਆ, ਤੁਹਾਨੂੰ ਕੋਈ ਕਹੇਗਾ ਥੈਂਕ ਯੂ ਵੈਰੀ ਮੱਚ, ਤਾਂ ਤੁਸੀਂ ਬਾਅਦ 'ਚ ਕਈ, ਆਪਾਂ ਕੀ ਕਰਦੇ, ਆਪਾਂ ਕਹਿੰਦੇ ਥੈਂਕ ਯੂ ਵੈਰੀ ਮੱਚ, ਗਲਤ ਹੈ। ਅਰੇ ਉਸਨੇ ਕਹਿ ਦਿਆ ਬੇਟੇ ਥੈਂਕ ਯੂ ਵੈਰੀ ਮੱਚ, ਤੁਸੀਂ ਕੀ ਕਹਿਣਾ, ਤੁਸੀਂ ਕਹਿਣਾ ਯੂ ਆਰ ਵੈਲਕਮ, ਯੂ ਆਰ ਵੈਲਕਮ, ਜਾਂ ਇਟ ਇਜ਼ ਓਕੇ, ਹਾਂ ਯੂ ਆਰ ਵੈਲਕਮ, ਤੁਹਾਡਾ ਸਵਾਗਤ ਹੈ, ਜਾਂ ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਜੀ, ਆਈ ਵਿਲ ਰਿਟਰਨ ਇਟ ਸ਼ੋਰਟਲੀ, ਮੈਂ ਜਲਦੀ ਇਸ ਨੂੰ ਮੋੜ ਦਊਂਗਾ। ਸ਼ੋਰਟਲੀ ਵਰਡ ਦੇਖਿਆ ਤੁਸੀਂ, ਸ਼ੋਰਟਲੀ ਵਰਡ ਬਹੁਤ ਯੂਜ਼ ਹੁੰਦਾ ਹੈ, ਕਿਸੇ ਦੁਕਾਨ ਦੇ ਅੱਗੇ ਲਿਖਿਆ ਹੁੰਦਾ ਓਪਨਿੰਗ ਸ਼ੋਰਟਲੀ, ਨੋ ਪ੍ਰੋਬਲਮ, ਥੈਂਕਸ, ਵੀ ਜਲਦੀ ਖੁੱਲ ਰਹੀ ਹੈ ਦੁਕਾਨ, ਉਹ ਕਹਿੰਦਾ ਨੋ ਪ੍ਰੋਬਲਮ, ਕੋਈ ਚੱਕਰ ਨਹੀਂ, ਥੈਂਕਸ ਅਗੇਨ, ਫਿਰ ਮੁੜ ਕੇ ਸ਼ੁਕਰੀਆ ਅਦਾ ਕਰਦੇ ਹਾਂ, ਬਾਏ ਕਹਿੰਦੇ, ਬਾਏ, ਸੀ ਯੂ ਅਗੇਨ, ਠੀਕ ਹੈ ਜੀ। ਨੈਕਸਟ, ਸੋਰੀ, ਸੋਰੀ ਬਹੁਤ ਬੋਲਦੇ ਹਾਂ ਆਪਾਂ, ਸੋਰੀ, ਐਕਸਕਿਊਜ਼ ਮੀ, ਪਾਰਡਨ, ਤਿੰਨਾਂ ਦਾ ਮਤਲਬ ਮਾਫ਼ ਕਰਨਾ ਜੀ, ਤਿੰਨਾਂ ਦਾ ਮਤਲਬ ਸੇਮ ਹੈ, ਲੇਕਿਨ ਯੂਜ਼ ਅਲੱਗ ਅਲੱਗ ਹੋਣਾ। If you are late, you forget something, you hit someone, you did something wrong, you should say sorry. ਤੁਸੀਂ ਲੇਟ ਹੋ ਗਏ, ਕੁਝ ਭੁੱਲ ਗਏ, ਕਿਸੇ ਨੂੰ ਚੋਟ ਪਜਾ ਤੀ, ਕਿਤੇ ਉਹ ਲੰਘ ਰਹੇ, ਤੁਹਾਡਾ ਹੱਥ ਲੱਗ ਗਿਆ, ਜਾਂ ਕੋਈ ਗਲਤ ਕੰਮ ਕਰਤਾ, ਤਾਂ ਕੀ ਕਹਿਣਾ ਬੱਚੇ? ਸੋਰੀ ਕਹਿਣਾ। ਐਕਸਕਿਊਜ਼ ਮੀ, ਬਹੁਤ ਇੰਪੋਰਟੈਂਟ ਹੈ, ਐਕਸਕਿਊਜ਼ ਮੀ ਕਦੋਂ ਕਹਿਣਾ? ਇਫ ਯੂ ਵਾਂਟ ਟੂ ਡਰਾ ਅਟੈਨਸ਼ਨ, ਕਿਸੇ ਦਾ ਧਿਆਨ ਆਪਣੇ ਵੱਲ ਖਿੱਚਣਾ ਚਾਹੁੰਦੇ ਹੋ, ਯੂ ਆਰ ਟੂ ਪਾਸ ਇਨ ਬਿਟਵੀਨ ਓ ਪਰਸਨ, ਦੋ ਚਾਰ ਲੋਕ ਖੜ੍ਹੇ ਨੇ, ਉਹਦੇ ਵਿੱਚੋਂ ਲੰਘਣਾ, ਹੋਰ ਜਗ੍ਹਾ ਹੈ ਨਹੀਂ। ਯੂ ਵਾਂਟ ਟੂ ਗੋ ਆਊਟ ਵਾਇਲ ਸਿਟਿੰਗ ਇਨ ਏ ਗਰੁੱਪ, ਇੱਕ ਜਗ੍ਹਾ ਬੈਠੇ ਹੋ, ਚਾਰ ਪੰਜ ਜਣੇ ਗੱਪਸ਼ਪ ਕਰ ਰਹੇ ਹਾਂ, ਵਿੱਚੋਂ ਉੱਠ ਕੇ ਜਾ ਰਹੇ ਹੋ, ਤਾਂ ਐਕਸਕਿਊਜ਼ ਮੀ ਕਹਿਣਾ ਬਣਦਾ ਹੈ। ਆਲਸੋ ਯੂਜ਼ ਐਕਸਕਿਊਜ਼ ਮੀ ਔਨ ਸਨੇਜ਼ਿੰਗ ਇਨ ਫਰੰਟ ਆਫ ਅਦਰਸ, ਔਨ ਦਿਸ ਦੇ ਅਦਰਸ ਕੈਨ ਸੇ ਗੋਡ ਬਲੈਸ ਯੂ,
ਠੀਕ ਹੈ ਜੀ, ਤੁਹਾਨੂੰ ਛਿੱਕ ਆ ਗਈ, ਛਿੱਕ ਦੇ ਵਸ ਨਹੀਂ ਆ ਗਈ ਛਿੱਕ, ਸਨੀਜ਼ ਕਰਤਾ, ਤਾਂ ਤੁਹਾਡਾ ਫਰਜ਼ ਬਣਦਾ ਬੱਚ ਕੋ ਐਕਸਕਿਊਜ਼ ਵੀ। ਬਾਕੀਆਂ ਦਾ ਫਰਜ਼ ਕੀ ਬਣਦਾ? ਉਹਨਾਂ ਦਾ ਫਰਜ਼ ਬਣਦਾ ਕਹਿਣ ਗੋਡ ਬਲੈਸ ਯੂ, ਪਰਮਾਤਮਾ ਤੁਹਾਡਾ ਕਲਿਆਣ ਕਰੇ, ਭਲਾ ਕਰੇ, ਤੁਹਾਨੂੰ ਖੁਸ਼ੀ ਦੇਵੇ। ਪਾਰਡਨ, ਵੈਨ ਯੂ ਆਰ ਅਨਏਬਲ ਟੂ ਹੀਅਰ ਸਮਥਿੰਗ ਕਲੀਅਰਲੀ, ਯੂ ਸ਼ੁੱਡ ਯੂਜ਼ ਪਾਰਡਨ ਮੀ ਪਲੀਜ਼, ਆਈ ਬੈਕ ਯੂਅਰ ਪਾਰਡਨ। ਜਦ ਤੁਸੀਂ ਕੋਈ ਗੱਲ ਧਿਆਨ ਨਾਲ ਸੁਣ ਨਹੀਂ ਪਾਉਂਦੇ, ਤੁਹਾਡਾ ਫਰਜ਼ ਬਣਦਾ ਕਹੋ ਪਾਰਡਨ ਕਲਾਸਰੂਮ 'ਚ, ਕਰੇ, ਠੀਕ ਹੈ ਜੀ, ਕਿਆ ਕਹਿਣਾ, ਪਾਰਡਨ ਮੀ ਪਲੀਜ਼ ਜਾਂ ਆਈ ਬੈਕ ਯੂ ਪਾਰਡਨ। ਠੀਕ ਹੈ ਜੀ, ਕਲੀਅਰ ਹੋ ਗਿਆ। ਅੱਗੇ ਸੈਂਪਲ ਦੇਖੋ, ਰਵੀ ਹੈ ਸ਼ੋਪਕੀਪਰ ਕੋਲ ਜਾਂਦੇ, ਉਹਨੂੰ ਕੀ ਕਹਿੰਦਾ, ਐਕਸਕਿਊਜ਼ ਮੀ ਡੂ ਯੂ ਹੈਵ ਜੈੱਲ ਪੈਨ? ਉਹਦਾ ਧਿਆਨ ਆਪਣੇ ਵੱਲ ਖਿੱਚਣ ਲਈ, ਮਾਫ਼ ਕਰਨਾ ਤੁਹਾਡੇ ਕੋਲ ਜੈੱਲ ਪੈਨ, ਜੈੱਲ ਪੈਨ ਬਾਲ ਪੈਨ ਦੋ ਤਰ੍ਹਾਂ ਦੇ, ਜੈੱਲ ਪੈਨ ਦੀ ਜਿਹੜੀ ਸ਼ਾਈ ਹੈ ਉਹ ਥੋੜ੍ਹੀ ਜਿਹੀ ਗਿੱਲੀ ਜਿਹੀ ਹੁੰਦੀ ਹੈ, ਬਾਅਦ ਵਿੱਚ ਵੀ ਜੇ ਪਾਣੀ ਦਾ ਤੁੱਕਾ ਪੈ ਜੇ ਉਹ ਜਾਗ ਜੂਗੀ, ਸਭ ਕੁਝ ਮਿਟ ਜਾਏਗਾ, ਹੁੰਜਾ ਵੱਜ ਜੂਗਾ। ਸ਼ੋਪਕੀਪਰ ਕਹੇਗਾ ਸੋਰੀ ਦੇ ਆਰ ਆਊਟ ਆਫ ਸਟੋਕ, ਨਹੀਂ ਹੈ ਨਹੀਂ ਜੀ, ਖਤਮ ਹੋ ਗਏ। ਦੈਨ ਗਿਵ ਮੀ ਅ ਬਾਲ ਪੈਨ, ਉਹਨੂੰ ਸੁਣਦਾ ਨਹੀਂ ਸ਼ੋਪਕੀਪਰ ਨੂੰ, ਕਹਿੰਦਾ ਪਾਰਡਨ ਮੀ ਪਲੀਜ਼, ਦੇਖੋ ਬੋਲਡ ਕਰਿਆ ਹੋਇਆ, ਪਾਰਡਨ ਮੀ ਪਲੀਜ਼, ਮਾਫ਼ ਕਰਨਾ, ਕੀ ਕਿਹਾ? ਕਹਿੰਦਾ ਬਾਲ ਪੈਨ, ਸ਼ੋਰ, ਕਹਿੰਦਾ ਲੈ ਲਓ ਪਲੀਜ਼ ਗਿਵ ਚੇਂਜ, ਮੈਨੂੰ ਥੋੜ੍ਹੇ ਜਿਹੇ ਖੁੱਲ੍ਹੇ ਪੈਸੇ ਦਿਓ। ਕਹਿੰਦਾ ਫਾਈਨ, ਹੇਅਰ ਇਟ ਇਜ਼, ਆ ਲਓ ਖੁੱਲ੍ਹੇ ਪੈਸੇ ਲਓ। ਉਸੇ ਸਮੇਂ ਅਚਾਨਕ ਸ਼ੋਪਕੀਪਰ ਨੂੰ ਛਿੱਕ ਆਉਂਦੀ ਹੈ, ਸਨੀਜ਼ ਛਿੱਕ ਮਾਰਦਾ, ਕਹਿੰਦਾ ਐਕਸਕਿਊਜ਼ ਮੀ, ਨਾਲ ਦੀ ਨਾਲ ਕੀ ਕਹਿਣਾ ਮੰਨਦਾ, ਗੋਡ ਬਲੈਸ ਯੂ। ਹੁਣ ਬੇਟੇ ਯੂਜ਼ ਆਫ ਹੈਜ਼ ਹੈਵ ਹੈਡ ਬਹੁਤ ਇੰਪੋਰਟੈਂਟ ਹੈ, ਦੇ ਆਰ ਯੂਜ਼ ਟੂ ਸ਼ੋ ਪੋਜੀਸ਼ਨ, ਓਨਰਸ਼ਿਪ ਐਂਡ ਰਿਲੇਸ਼ਨਸ਼ਿਪ। ਹੈਵ ਦਾ ਯੂਜ਼ ਕਦੋਂ ਕਰਨਾ, ਹੈਡ ਦਾ ਕਦੋਂ ਕਰਨਾ ਕਨਵਰਸੇਸ਼ਨ 'ਚ, ਠੀਕ ਹੈ ਜੀ, ਕਾਹਦੇ ਲਈ ਵਰਤੇ ਜਾਂਦੇ ਨੇ? ਪੋਜੀਸ਼ਨ ਲਈ, ਕੋਈ ਚੀਜ਼ ਤੁਹਾਡੇ ਕੋਲ ਹੈਗੀ ਹੈ, ਤੁਸੀਂ ਕੋਈ ਮਾਲਕਾਨਾ ਹੈਗਾ ਤੁਹਾਡਾ ਕਿਸੇ ਚੀਜ਼ ਦਾ ਜਾਂ ਕੋਈ ਰਿਲੇਸ਼ਨਸ਼ਿਪ 'ਤੇ। ਹੁਣ ਇਹਦਾ ਨੋਟ ਕਰ ਲਓ, ਆਈ ਹੋਵੇ, ਯੂ ਹੋਵੇ, ਵੀ ਹੋਵੇ, ਦੇ ਹੋਵੇ ਜਾਂ ਬਹੁਵਚਨ ਹੋਵੇ, ਪਲੂਰਲ ਹੋਵੇ, ਤਾਂ ਪ੍ਰੈਜੈਂਟ ਟੈਂਸ 'ਚ ਹੈਵ ਕਹਿਣਾ, ਆਈ ਹੈਵ ਅ ਪੈਨ, ਯੂ ਹੈਵ ਅ ਪੈਨ, ਕਲੀਅਰ? ਪਾਸਟ ਟੈਂਸ 'ਚ ਹੈਡ ਕਹਿਣਾ, ਵੀ ਹੈਡ ਅ ਪੈਨ, ਦੇ ਹੈਡ ਅ ਪੈਨ, ਠੀਕ ਹੈ ਜੀ। ਹੀ ਹੋਵੇ, ਸ਼ੀ ਹੋਵੇ, ਇਟ ਹੋਵੇ, ਸਿੰਗੂਲਰ ਹੋਵੇ ਤਾਂ ਹੈਜ਼ ਕਹਿਣਾ, ਕਿਸ ਤਰ੍ਹਾਂ, ਸ਼ੀ ਹੈਜ਼ ਅ ਪੈਨ, ਠੀਕ ਹੈ, ਹੀ ਹੈਜ਼ ਅ ਪੈਨ। ਔਰ ਪਾਸਟ ਵਿੱਚ ਕੀ ਕਹਿਣਾ, ਹੈਡ ਕਹਿਣਾ, ਕਲੀਅਰ ਹੈ ਬੇਟੇ? ਹੀ ਹੈਡ ਅ ਪੈਨ, ਸ਼ੀ ਹੈਡ ਅ ਪੈਨ, ਕਲੀਅਰ ਹੋ ਗਈ? ਨੀਚੇ ਰੂਲ ਦੇਖ ਲਓ, ਆਈ ਵੀ ਯੂ ਦੇ ਪਲੂਰਲ ਸਾਰੇ ਜਿਹੜੇ ਸ਼ੁਰੂ 'ਚ ਹੈ, ਇਹ ਕੀ ਹੈ, ਸਬਜੈਕਟ ਹੈ, ਇਹਨਾਂ ਨਾਲ ਹੈਜ਼ ਲੱਗੇਗਾ, ਹੈਵ ਲੱਗੇਗਾ, ਹੈਡ ਲੱਗੇਗਾ, ਬਾਅਦ 'ਚ ਨਾਊਨ ਲੱਗੇਗਾ। ਆਈ ਹੈਵ ਅ ਕਾਰ, ਕਾਂ, ਹਾਂ, ਪੁਰਾਣੀ ਗੱਲ ਵੀ ਯਾਦ ਰੱਖਣੀ ਹੈ, ਕਾਰ ਨਹੀਂ ਬੋਲਣਾ, ਫਾਦਰ ਨਹੀਂ ਬੋਲਣਾ, ਮਦਰ ਨਹੀਂ ਬੋਲਣਾ, ਆਰ ਮੂੰਹ 'ਚ ਸੋਫਟ ਸਕਿੱਲ ਹੈ, ਕਾਂ, ਹਾਂ, ਫਾਦਰ, ਮਦਰ, ਕਾਂ, ਹੀ ਹੈਜ਼ ਕਰੇਜ, ਮੇਰੇ ਕੋਲ ਕਾਰ ਹੈ, ਉਹਦੇ ਕੋਲ ਹੌਸਲਾ ਹੈ। ਕਲੀਅਰ ਹੋ ਗਈ ਗੱਲ, ਅੱਗੇ ਚੱਲੀਏ। ਸੈਂਪਲ ਦੇਖੋ ਬੇਟੇ ਦਾ, ਅਜੀਤ ਮਨਜੀਤ ਨੂੰ ਕਹਿੰਦਾ, ਹਾਊ ਮੈਨੀ ਫਰੈਂਡਸ ਡੂ ਯੂ ਹੈਵ, ਤੁਹਾਡੇ ਕਿੰਨੇ ਦੋਸਤ ਨੇ? ਮਨਜੀਤ ਕਹਿੰਦਾ ਬਹੁਤ ਨੇ, ਆਈ ਹੈਵ ਮੈਨੀ ਫਰੈਂਡਸ। ਅਜੀਤ ਕਹਿੰਦਾ ਡੂ ਯੂ ਹੈਵ ਏ ਕਾਰ, ਤੁਹਾਡੇ ਕੋਲ ਕਾਰ ਹੈਗੀ ਹੈ? ਮਨਜੀਤ ਕਹਿੰਦਾ ਨੋ, ਆਈ ਹੈਡ ਏ ਕਾਰ, ਹੁੰਦੀ ਸੀਗੀ ਮੇਰੇ ਕੋਲ ਪਹਿਲੇ ਸੀਗੀ, ਆਈ ਸੋਲਡ ਇਟ, ਵੇਚਤੀ। ਫਿਰ ਉਹਨੂੰ ਪਤਾ ਲੱਗਦਾ ਇਹਦੇ ਪਿਓ ਢਿੱਲ ਹੈ ਥੋੜ੍ਹਾ ਜਿਹਾ, ਪਿਤਾ ਜੀ ਢਿੱਲੇ ਨੇ, ਤਾਂ ਕਿਆ ਕਹਿੰਦੇ ਨੇ ਅਜੀਤ ਜੀ, ਅਜੀਤ ਜੀ ਕਹਿੰਦੇ ਨੇ, ਇਜ਼ ਯੂਅਰ ਫਾਦਰ ਓਕੇ, ਤੁਹਾਡੇ ਪਿਤਾ ਜੀ ਠੀਕ ਨੇ? ਕਹਿੰਦੇ ਨੋ, ਹੀ ਹੈਜ਼ ਫੀਵਰ, ਨਹੀਂ ਉਹਨਾਂ ਨੂੰ ਬੁਖਾਰ ਹੈ, ਹੈਜ਼ ਫੀਵਰ, ਹੈਜ਼ ਦੇਖੋ ਯੂਜ਼ ਨੂੰ ਬੋਲਡ ਕਰਿਆ ਹੋਇਆ। ਤਾਂ ਅਜੀਤ ਕਹਿੰਦਾ ਟੇਕ ਕੇਅਰ ਆਫ ਹਿਮ, ਉਹਨਾਂ ਦਾ ਧਿਆਨ ਰੱਖੋ। ਉਹ ਕਹਿੰਦਾ ਹਾਂਜੀ ਜ਼ਰੂਰ, ਥੈਂਕਸ ਫੋਰ ਦਾ ਕੰਸਰਨ, ਜਿਹੜਾ ਤੁਸੀਂ ਮੇਰੇ ਪਿਤਾ ਜੀ ਦਾ ਹਾਲ ਚਾਲ ਪੁੱਛਿਆ, ਚਿੰਤਾ ਕਰੀ, ਉਹਦੇ ਲਈ ਧੰਨਵਾਦ। ਹੁਣ ਬੇਟੇ ਦੇਅਰ ਵਰਡ ਬਹੁਤ ਇੰਪੋਰਟੈਂਟ, ਦੇਅਰ ਇੱਕ ਐਸਾ ਵਰਡ ਹੈ ਜਿਸ ਨੂੰ ਯੂਜ਼ ਕਰਕੇ ਔਖੇ ਤੋਂ ਔਖੇ ਸੈਂਟੈਂਸ ਨੂੰ ਈਜ਼ੀ ਕੀਤਾ ਜਾ ਸਕਦਾ। ਇਨ ਇੰਗਲਿਸ਼ ਕਨਵਰਸੇਸ਼ਨ ਯੂਜ਼ ਆਫ ਦੇਅਰ ਇਜ਼ ਵੈਰੀ ਇੰਪੋਰਟੈਂਟ, ਬਾਈ ਯੂਜ਼ਿੰਗ ਦੇਅਰ ਡਿਫੀਕਲਟ ਸੈਂਟੈਂਸ ਸਟਰਕਚਰ ਕੈਨ ਬੀ ਮੇਡ ਈਜ਼ੀ। ਸੈਂਪਲ ਦੇਖੋ ਇਹਦਾ, ਹਾਊ ਮੈਨੀ ਡੇਜ਼ ਆਰ ਦੇਅਰ ਇਨ ਏ ਵੀਕ, ਇਹ ਕੁਸ਼ਚਨ ਤੁਸੀਂ ਛੋਟੇ ਹੁੰਦੇ ਪੜ੍ਹਦੇ ਆਏ, ਇੱਕ ਹਫ਼ਤੇ 'ਚ ਕਿੰਨੇ ਦਿਨ ਹੁੰਦੇ ਨੇ? ਦੇਅਰ ਆਰ 7 ਡੇਜ਼ ਇਨ ਏ ਵੀਕ, 7 ਦਿਨ ਹੁੰਦੇ ਨੇ। ਇਜ਼ ਦੇਅਰ ਐਨੀ ਪ੍ਰੋਬਲਮ, ਕੀ ਕੋਈ ਸਮੱਸਿਆ ਹੈ? ਨੋ, ਦੇਰ ਇਜ਼ ਨੋ ਪ੍ਰੋਬਲਮ। ਹੁਣ ਧਿਆਨ ਨਾਲ ਦੇਖੋ, ਜਿਹੜੀ ਗੱਲ ਸ਼ੁਰੂ 'ਚ ਕਹੀ ਸੀ ਗੋਲਡਨ ਰੂਲ 'ਚ, ਉਹੀ ਉਰੇ ਰਿਪੀਟ ਹੋ ਰਹੀ ਹੈ। ਕੁਸ਼ਚਨ ਦੇ ਵਿੱਚ ਆਂਸਰ ਹਿਡਨ ਹੈ, ਛੁਪਿਆ ਹੋਇਆ। ਪਹਿਲਾਂ ਦੇਖ ਲਓ, ਦੇਅਰ ਆਰ ਕੁਸ਼ਚਨ ਵਿੱਚ ਹੈਗਾ, ਹਾਊ ਮੈਨੀ ਦੀ ਜਗ੍ਹਾ 7 ਲਾ ਦਿਉ, ਆਂਸਰ ਕੰਪਲੀਟ ਹੋ ਗਿਆ। ਦੇਅਰ ਆਰ 7 ਡੇਜ਼ ਇਨ ਏ ਵੀਕ, ਥੋੜ੍ਹਾ ਜਿਹਾ ਸੈੱਟ ਕਰ ਦਿਉ, ਕੰਮ ਕਰੇਂਗੇ ਤਾਂ ਸਿੱਖ ਜੂੰਗੇ। ਇਜ਼ ਦੇਅਰ ਐਨੀ ਪ੍ਰੋਬਲਮ, ਕੀ ਕੋਈ ਸਮੱਸਿਆ ਹੈ? ਤਾਂ ਇਸ ਨੂੰ ਪਿੱਛੇ ਲਿਆਓ, ਦੇਅਰ ਇਜ਼ ਨੋ ਆਪਣੇ ਕੋਲੋਂ ਲਾ ਦਿਉ, ਦੇਅਰ ਇਜ਼ ਨੋ ਪ੍ਰੋਬਲਮ। 90% ਆਂਸਰ ਕੁਸ਼ਚਨ ਦੇ ਵਿੱਚ ਛੁਪਿਆ ਹੋਇਆ ਹੈ, 10% ਤੁਸੀਂ ਲੱਭਣਾ ਹੈ, ਔਰ 1% ਦਿਮਾਗ ਹੈ ਜਿਹਨੇ ਇਹ ਸਾਰਾ ਕੁਝ ਲੱਭਣਾ ਹੈ, ਦੇਖਣਾ ਹੈ ਵੀ ਛੁਪਿਆ ਹੋਇਆ ਕਿ ਨਹੀਂ। ਹਾਊ ਮੈਨੀ ਵੋਵਲਸ ਆਰ ਦੇਅਰ ਇਨ ਇੰਗਲਿਸ਼ ਐਲਫਾਬੈਟ, ਕਿੰਨੇ ਸੁਰ ਨੇ ਇੰਗਲਿਸ਼ ਐਲਫਾਬੈਟ 'ਚ? ਦੇਅਰ ਆਰ 5 ਵੋਵਲਸ ਇਨ ਇੰਗਲਿਸ਼ ਐਲਫਾਬੈਟ, ਕਲੀਅਰ ਹੋ ਗਿਆ ਬੇਟੇ? ਇੱਕ ਆਪਾਂ ਲੈਟ ਯੂਜ਼ ਕਰਦੇ ਹਾਂ, ਯੂਜ਼ ਆਫ ਲੈਟ ਇਨ ਇੰਗਲਿਸ਼ ਕਨਵਰਸੇਸ਼ਨ, ਆਓ ਚਲੋ ਕਹਿੰਦੇ ਹਾਂ ਨਾ, ਆਓ ਚਲੋ, ਆਓ ਖੇਡੀਏ, ਚਲੋ ਖੇਡੀਏ। ਲੈਟ ਇਜ਼ ਯੂਜ਼ ਟੂ ਸੁਜੈਸਟ, ਲੈਟ ਕੀ ਯੂਜ਼ ਕਦੋਂ ਯੂਜ਼ ਹੁੰਦਾ? ਜਦ ਕੋਈ ਚੀਜ਼ ਸੁਜੈਸਟ ਕਰਨੀ ਹੈ, ਸਲਾਹ ਦੇਣੀ ਹੈ, ਆਓ ਇੱਦਾਂ ਕਰੀਏ, ਉੱਥੇ ਚੱਲੀਏ, ਇੱਥੇ ਚੱਲੀਏ, ਕਹਿੰਦੇ ਨਾ ਆਪਾਂ, ਹਾਂਜੀ। ਹੋਰ ਕਾਹਦੇ ਲਈ? ਸਰਵ, ਕਿਸੇ ਦੀ ਸੇਵਾ ਕਰਨੀ ਹੈ। ਗਿਵ ਟੇਕ ਇਨਫੋਰਮੇਸ਼ਨ ਐਂਡ ਪਰਮਿਸ਼ਨ, ਇਨਫੋਰਮੇਸ਼ਨ ਜਾਣਕਾਰੀ ਦੇਣ ਲਈ ਜਾਂ ਜਾਣਕਾਰੀ ਲੈਣ ਲਈ, ਪਰਮਿਸ਼ਨ ਦੇਣ ਲਈ ਜਾਂ ਪਰਮਿਸ਼ਨ ਲੈਣ ਲਈ ਕਿਆ ਯੂਜ਼ ਕਰਨਾ ਵਿੱਚ? ਲੈਟ, ਐਲਈਟੀ ਲੈਟ। ਇੱਕ ਹੋਰ ਦੇਖੋ, ਮਕਾਨਾਂ ਦੇ ਬਾਹਰ ਲਿਖਿਆ ਹੁੰਦਾ ਟੂ ਲੈਟ, ਕਿਰਾਏ ਲਈ ਖਾਲੀ ਹੈ। ਸਜਗ ਰਹੋ, ਦੇਖੋ ਵਰਡ ਕਿੱਥੇ ਯੂਜ਼ ਹੁੰਦਾ,
बहुत नज़ारा आएगा, दिस विल बिकम अ सेलिब्रेशन, हाँ आनंद आएगा। लेट अस प्ले, लेट मी प्ले, आओ खेडिए, मैनू खेडन दो। देखो किन्ना फर्क है, बहुत फर्क पै गया। सैंपल देखो, तुसी अपने दोस्त नाल गल कर रहे हो, यू आई एम फ्री, मैं फ्री हाँ, फ्रेंड कहिंदा है फ्री है तो चल आ जा, लेट अस प्ले, आओ खेडिए, फिर थोड़ा याद नहीं काम करना, नो आई हैव वर्क टू डू, मैं थोड़ा काम करना। फ्रेंड कहिंदा ओके दैन लेट अस फिनिश द वर्क, ठीक है जे काम करना आ जा पहले काम नबेड़िए। फिर कहिंदा यार काम तो करना पर थक्या हुए हैं, तुसी किन्ने खराब हो, देखो की कुछ कर दे हो, है ना। कहिंदा आई फील टायर्ड, मैं थक्या हुए हैं। फ्रेंड कहिंदा चंगा फिर लेट मी गिव यू सम टी, फिर मैं थोनू मैं आ जा इजाजत दो, मैं थोनू चाह दिना, चाह नाल थोड़ी थकावट दूर हो जाएगी। तुसी कहने येस आई नीड इट बैडली, मैं बहुत जरूरत है चाह दी, जा मेरा वीर भाई बन के लिया। यूज ऑफ इज एम आर वॉज वर विल शैल, एक सारे हैल्पिंग वर्ब्स ने कितने बड़े सिंपल सेंटेंस बनाने से यूज होंगे, दे आर यूज टू मेक सिंपल सेंटेंस। ध्यान ना देख लो, प्रेजेंट विच वर्तमान च आई दे नाल एम लगना, आई एम ए बॉय, पास विच वॉज लगना, आई आई वॉज एंगरी, मैं गुस्से च सी, फ्यूचर टेंस विल, आई विल हैल्प यू, मैं थोड़ी मदद करांगा, वी यू दे बहुवचन प्लूरल ले आ लगना, वी आर एंगरी, ठीक है, यू आर एंगरी, दे आर एंगरी, वी वर फ्रेंड्स, यू आर यू वर हैप्पी, ठीक है, और फ्यूचर च विल लगना, वी विल हैल्प यू, यू विल हैल्प अस, ठीक है। फिर इट और ही नाल इज लगना, इट इज़ अ कार, ही इज़ अ बॉय, वॉज लगना पास्ट विच, ही वॉज अ हैड बॉय, शी वॉज अ हैड गर्ल, ही विल कम, शी विल कम, फ्यूचर। क्लियर हो गया बच्चे? फिर सब्जेक्ट के नाल इज एम आर वॉज वर विल देन हेल्पिंग वर्ब्स ला के नाउन ला देना, वी वर रेडी, ही विल कम टूडे। क्लियर होगी गल? नेक्स्ट चलिए सैंपल देखो जल्दी जी, नहीं हु आर यू, तुसी कौन हो, आई एम ए स्टूडेंट, Wherever you, kithe si, I was at home, how are they, unna de ki haal hai, they are fine, badhiya ne, will it rain, ki mi paega, haan, yes, it will rain, mi paega, who is she, oh, kaun hai, she is my cousin, mamme di kudi, chache di kudi, tai di kudi, pua di kudi, maasi di kudi, cousin sister nahi kehna, na hi cousin brother kehna, what is it, eh ki hai, it is a tablet, goli nu bhi tablet kehnde ne, thode che chaude phone nu bhi tablet kehnde ne, vekhya hona hai, am I a student, I am a student, declarative sentence to am nu agge kar do, interrogative ban gaya, fair, एम तो बाद नॉट लगा दो, नैगेटिव बन गया, आई एम नॉट ए स्टूडेंट। ये दोनों एग्जाम्पल्स हो गया, ये भी नाल दी नाल। हुन क्वेश्चन किस तरह, बेटे वट हु वर दे, इन्हों क्वेश्चन पूछने शुरू करो, ठीक है जी। आ जे हाईलाइट देखो, इन्होंने क्वेश्चन पूछने ने, बिच हैल्पिंग वर्ब आ जाना, एक नाउन देखे, एग्जाम्पल देखिए, वट इज़ दिस, ये की है, हु आर यू, तुसी कौन हो, विच इज़ योर बुक, तुहाडी किताब कि है, वेयर डू यू लिव, तुसी कित्थे रहने हो, वैन विल यू कम, कदों आओगे, हुज पेन इज़ दिस, किसका पेन है, वाई आर यू लेट, तुसी लेट क्यों। यदि कन्वर्सेशन देख लो, दिनकर निष्ठा, दिनकर निष्ठा ने पूछता, हु आर यू, आई एम ए स्टूडेंट, व्हाट इज योर फादर नेम, माय फादर नेम इज मनोज कुमार, वेयर डू यू स्टे, कितने रहने हो, स्टे इन पटियाला, हूज बुक इज दिस, दिस बुक इज माइन। इसी तरह डू डज नाल क्वेश्चन पूछने हैं बेटे, डू डज नाल प्रेजेंट च पूछने हैं, वर्ब दी फर्स्ट फॉर्म, वी वन का मतलब वर्ब दी फर्स्ट फॉर्म लगनी है, डेट नाल पास्ट विच, ये भी वर्ब दी फर्स्ट फॉर्म लगनी है, डू डज डेट नाल हमेशा वर्ब दी फर्स्ट फॉर्म लगनी है, डू यू लाइक टी, डज ही वर्क हार्ड, डिड दे हेल्प यू, डज इट रेन। क्लियर होगी बेटे गल? इसी तरह सैंपल देख लो, डू यू लाइक टी, नो आई डोंट लाइक टी, आई लाइक कॉफी, वट डू यू लाइक, आई लाइक टी, डज योर ब्रदर, ब्रदर के नाल डज आएगा, ही डज, डिड यू गो टू स्कूल, यस आई डिड, मैं गया सी, यू डिडंट गो, तुसी नहीं गए, नहीं मैं नहीं गया, ठीक है बेटे। आ वैल्यूएबल टिप्स ने, ध्यान ना सुनना है, लिसन करना है, इंग्लिश न्यूज़ पेपर पढ़ना है, इंग्लिश न्यूज़ सुननी है, हमेशा अपने को डिक्शनरी रखनी है, अपने पापा नू कह के प्ले स्टोर तो ऑडियो डिक्शनरी डाउनलोड करा लेनी है, ठीक है जी, वो तो करेक्ट प्रोनाउंसिएशन बारे पता लगेगा, किस तरह बोलना है, लंबा शब्द है तो उसनों तोड़ देना है, कन्वर्सेशन है तो उनको किदा ब्रेक कर देना, कन्वर्सेशन, कन्वर्सेशन, सुपरडेंट होंगे आप बोलते, तो किस तरह बोलेंगे, सुपर इंटेंडेंट, सुपर इंटेंडेंट। हाँ जी, लास्ट बट नॉट लीस्ट, टैलिसमैन आ गया हूँ बेटे, टैलिसमैन क्या, एक सुरक्षा कवच है, एक सिक्ख्या कवच है, मेरे वालों थोनों एक उपदेश है, मेरे वालों एक गल है कि याद रखनी है, जिसने थोड़ा सारा काम करना है, थोड़ा कल्याण करना है, जिदा गॉड ब्लैस यू, ये थोड़ा कल्याण करेगा। इट इज़ इम्पॉसिबल टू डिफीट समवन हु नेवर गिव्स अप, सो माय डियर स्टूडेंट्स, नेवर एवर गिव अप, फियर नॉट, कीप ट्राइंग टू कन्वर्स इन इंग्लिश एंड सक्सेस विल बी योर्स फॉर द आस्किंग। ध्यान ना समझो बच्चे, उस इंसान नू हराना
ਅਸੰਭਵ ਹੈ, ਬਹੁਤ ਹੀ ਮੁਸ਼ਕਲ ਹੈ, ਜਿਹੜਾ ਕਦੇ ਵੀ ਹੌਸਲਾ ਨਹੀਂ ਹਾਰਦਾ, ਫਿਰ ਰਿਪੀਟ ਕਰਦਾ, ਉਸ ਇਨਸਾਨ ਨੂੰ ਹਰਾਉਣਾ ਬਹੁਤ ਮੁਸ਼ਕਲ ਹੈ ਜਿਹੜਾ ਕਦੇ ਵੀ ਹੌਸਲਾ ਨਹੀਂ ਹਾਰਦਾ। ਹਾਂਜੀ, ਹੌਸਲਾ ਨਹੀਂ ਹਾਰਦਾ। ਡਰੋ ਨਾ, ਕਦੇ ਵੀ ਨਾ ਡਰੋ, ਨੈਵਰ ਐਵਰ ਗਿਵ ਅਪ, ਕਦੇ ਵੀ ਹੌਸਲਾ ਨਾ ਹਾਰੋ, ਫੀਅਰ ਨਾਟ, ਕਦੇ ਡਰੋ ਨਾ। ਕੀਪ ਟਰਾਇੰਗ ਟੂ ਕਨਵਰਟਸ ਇਨ ਇੰਗਲਿਸ਼, ਇੰਗਲਿਸ਼ 'ਚ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹੋ, ਠੀਕ ਹੈ। ਹਾਰ ਨਾ ਮੰਨੋ, ਗਲਤੀ ਹੋ ਗਈ, ਕੋਈ ਚੱਕਰ ਨਹੀਂ, ਜਿਹੜਾ ਕੰਮ ਕਰੇਗਾ ਉਹਦੇ ਕੋਈ ਗਲਤੀ ਹੋ ਗਈ, ਜਿਹੜਾ ਹੱਥੇ ਹੱਥ ਧਰ ਕੇ ਬਹਿ ਜੂਗਾ ਉਹਦੇ ਕੋਈ ਕੁਝ ਨਹੀਂ ਹੋਣਾ। ਦੋਜ਼ ਹੂ ਮੇਕ ਮਿਸਟੇਕਸ ਮੇਕ ਐਵਰੀਥਿੰਗ, ਜਿਹੜੇ ਗਲਤੀਆਂ ਕਰਦੇ ਨੇ ਉਹੀ ਸਭ ਕੁਛ ਕਰਦੇ ਨੇ। ਪਰ ਰਿਮੈਂਬਰ, ਆਪਣੀ ਗਲਤੀ ਨੂੰ ਕਦੀ ਵੀ ਰਿਪੀਟ ਨਾ ਕਰੋ। ਜਿਹੜਾ ਇਨਸਾਨ ਹੈ ਉਹ ਆਪਣੀ ਗਲਤੀ ਨੂੰ ਰਿਪੀਟ ਨਹੀਂ ਕਰਦਾ, ਸਿਰਫ ਜਾਨਵਰ ਹੀ ਆਪਣੀ ਗਲਤੀਆਂ ਨੂੰ ਰਿਪੀਟ ਕਰਦੇ ਨੇ। ਇਨਸਾਨ ਬਣੋ, ਇਸ ਤਰ੍ਹਾਂ ਨਾ ਲੱਗੇ ਕਿ ਪਰਮਾਤਮਾ ਨੇ ਤੁਹਾਨੂੰ ਇਨਸਾਨ ਬਣਾ ਕੇ ਕੋਈ ਗਲਤੀ ਕਰਤੀ, ਠੀਕ ਹੈ ਜੀ। ਐਂਡ ਲਾਸਟ ਥਿੰਗ, ਸਕਸੈਸ ਵਿਲ ਬੀ ਯੋਰਸ ਫੋਰ ਦਾ ਆਸਕਿੰਗ। ਜੇ ਤੁਸੀਂ ਹੌਸਲਾ ਨਹੀਂ ਹਾਰੋਗੇ, ਡਰੋਂਗੇ ਨਹੀਂ, ਨਿਤੜ ਹੋ ਕੇ ਸਿੱਖਣ ਦੀ ਕੋਸ਼ਿਸ਼ ਕਰੋਗੇ, ਕੋਸ਼ਿਸ਼ ਕਰੋਗੇ, ਬਾਰ ਬਾਰ ਬੋਲਣ ਦੀ ਅੰਗਰੇਜ਼ੀ 'ਚ ਕੋਸ਼ਿਸ਼ ਕਰੋਗੇ, ਤਾਂ ਇੱਕ ਦਿਨ ਮੈਂ ਤੁਹਾਨੂੰ ਇਹ ਯਕੀਨ ਦਿਲਾਉਣਾ ਕਿ ਤੁਸੀਂ ਇੰਗਲਿਸ਼ ਵਿੱਚ ਕਨਵਰਸ ਕਰਨ 'ਚ ਕਾਮਯਾਬ ਹੋ ਜਾਓਗੇ, ਅੰਗਰੇਜ਼ਾਂ ਮੰਗਣ ਤੁਸੀਂ ਕਨਵਰਸ ਕਰ ਸਕੋਗੇ, ਤੁਹਾਡੇ ਸਾਰਾ ਡਰ ਦੂਰ ਹੋ ਜਾਏਗਾ। ਕਲੀਅਰ ਹੋ ਗਈ ਬੱਚੇ ਇਹ ਗੱਲ? ਸਾਰਿਆਂ ਨੂੰ ਕਲੀਅਰ ਹੋ ਗਈ ਹੈ? ਹਾਂਜੀ। ਮੈਂ ਲਾਸਟ ਵਿੱਚ ਤੁਹਾਨੂੰ ਆਹੀ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਯੂ ਆਰ ਵਟ ਯੂ ਥਿੰਕ ਯੂ ਆਰ, ਤੁਸੀਂ ਉਹੀ ਬਣ ਜਾਂਦੇ ਹੋ ਜੋ ਤੁਸੀਂ ਸੋਚਦੇ ਹੋ ਤੁਸੀਂ ਹੋ। ਜੇ ਤੁਸੀਂ ਸੋਚਦੇ ਹੋ ਕਿ ਡਰ ਲੱਗਦਾ ਮੈਂ ਅੰਗਰੇਜ਼ੀ 'ਚ ਗੱਲ ਨਹੀਂ ਕਰ ਸਕਦਾ, ਆਈ ਕਾਂਟ ਕਨਵਰਟਸ ਇਨ ਇੰਗਲਿਸ਼, ਰਿਮੈਂਬਰ ਵਨ ਥਿੰਗ, ਦੁਨੀਆ ਸਾਰੀ ਇੱਕ ਪਾਸੇ ਹੋ ਜਾਏ, ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਤੁਸੀਂ ਪੁੱਤ ਅੰਗਰੇਜ਼ੀ 'ਚ ਨਹੀਂ ਬੋਲ ਸਕਦੇ। ਲੇਕਿਨ ਜੇ ਕਿਤੇ ਖਾਨੇ 'ਚ ਇਹ ਗੱਲ ਪੈ ਗਈ ਕਿ ਕੁਝ ਵੀ ਹੋ ਜਾਏ, ਕੰਮ ਵਟ ਮੇ ਦੱਸਿਆ ਸੀ ਨਾ, ਕੁਝ ਵੀ ਹੋ ਜਾਏ, ਮੈਂ ਬੋਲਣਾ ਅੰਗਰੇਜ਼ੀ 'ਚ, ਮੈਂ ਸਿੱਖਣਾ, ਮੈਂ ਕੋਸ਼ਿਸ਼ ਕਰਨੀ ਹੈ, ਮੈਂ ਅੱਗੇ ਵਧਣਾ, ਮੈਂ ਆਪਣੇ ਜੀਵਨ ਨੂੰ ਬਦਲਣਾ, ਮੈਂ ਆਪਣੇ ਪਰਿਵਾਰ ਦੇ ਜੀਵਨ ਨੂੰ ਬਦਲਣਾ। ਇੰਗਲਿਸ਼ ਕੋਈ ਚੀਜ਼ ਹੀ ਨਹੀਂ, ਚੁਟਕੀ ਵਜਾਉਂਦੇ ਮੈਂ ਇਸ ਨੂੰ ਬੋਲ ਦਊਂਗਾ, ਦੈਨ ਯੂ ਵਿਲ ਸੀ ਸਕਸੈਸ ਵਿਲ ਬੀ ਯੋਰਸ ਫੋਰ ਦਾ ਆਸਕਿੰਗ, ਸਫਲਤਾ ਤੁਹਾਡੇ ਕਦਮ ਚੁੰਮੇਗੀ। ਥੈਂਕ ਯੂ ਬੇਟਾ, ਲੋਟ ਆਫ ਥੈਂਕਸ।